सब सुख दाता राम है, सब सुख दाता राम है, दूसर नाहिन कोई, कहो नानक सुन रे मां, तेरी सिमरत कत होए, तेरी सिमरत कत होए। ये सिमरत कत पाए ते पजरे तमीत, कहो नानक सुन रे मना, औद कटत है नीत। सब सुख दाता राम है, दूसर नाहिन कोए, कहो नानक सुन रे मना, तेह सिमरत गत होए, जेह सिमरत गत पाईए, तेह पजरे तमीत, कहो नानक सुन रे मना, औद घटत है नीत। जेह सिमरत गत पाहिए, तेह पजरे तमीत, कहो नानक सुन रे मना, औद कटत है नीत। वाहिगुरु जी का खालसा, वाहिगुरु जी की फतेह। परम सन्मान योग सतगुरु गुरु ग्रंथ साहिब सच्चे पातशाह जी दी पावन पवित्र हजूरी अंदर सुभाए मान गुरु सवारे सत संगी जनों, सतगुरु गुरु तेग बहादुर कृपालु पिता जी दे जो अमृत बचन शलोकां दी विचार चल रही है, अज आप जी ने शलोक नंबर 9 और 10 दा पाठ श्रवण कीता है। इन्हां दोनों शलोकां दा प्रकरण एक है। संखेप जिहा भाव है इस दोनों शलोकां दा इस प्रकार, मनुख सुख दी भाल विच, सुख दी खोज विच दिन रात तुरिया फिरदा है, ते एक थां तो सारे सुख इस नूं नहीं मिल सकते। कितों धन दा सुख मिल जाएगा,
किते इस शरीर दियां सहूलतां दा सुख मिलेगा, पर जे किसे ने सारे सुख एक थां तो लेने होण ते सारे सुखां दा दाता केवल एक प्रभु परमात्मा है। साहब कहिंदे ने उस वाहिगुरु जी तो बिना होर कोई ताकत, होर कोई शक्ति, होर कोई बल, होर कोई शख्सियत नहीं कि सारे सुख मानवता नूं, मनुखता नूं प्रदान कर सके। साहब कहिंदे ने फिर जिहड़ा सारे सुखां दा दाता है ते तेरा फर्ज बनता है तू जे सुख चाहना तो उन्हूं सिमरिया कर, उहदा नाम जप। सिमरन करन दे नाल तेरी बंद खलासी, तेरी मुक्ति होवेगी। ते फिर इसे शलोक की व्याख्या ली अगला बचन कह दिता, जे तू उस प्यारे वाहगुरु जी का सिमरन करें हे मेरे मित्र, तेरी मुक्ति तो होवेगी ही, पर इस गल नूं कदी भी अपनी जिंदगी विचों भुली ना, क्योंकि रोज़ दिन दिन करके तेरी उम्र जिहड़ी है वह घटदी पई है। इउं समझ लईए कि अज दे शलोक विच, दो शलोकां विच तीन गल्लां सतगुरु जी ने दृढ़ कराईआं ने। सब सुख दाता राम है, दूजी गल उहदा सिमरन कीतियां गत मुक्ति प्राप्त हुंदी है, ते तीसरा बचन कीता है भी देख दिन दिन करके तेरी आरबला, तेरी उम्र, तेरे जिंदगी दे दिन घटदे पए ने, हे मेरे मित्र हुणी यतन कर उस प्यारे वाहगुरु जी दे चरणां विच जुड़न दे ले। आओ करो किरपालता, जितने भी सतगुरु जी दी चरण शरण विच आप जी इकत्र होए बैठे हो, साध संगत अपने अंदर नूं टिकाण दा यतन करिए। गुरु तेग बहादुर सच्ची सरकार आप कृपा करके विच वरतो, अपने अमृत बचना दी विचार पै भावनी अदब शरदा सत्कार नाल आप ही करा लवो। साध संगत बख्शो आशीष और उच्चारण करो जी सतनाम श्री वाहे गुरु जी, करो बख्शिश फिर उच्चारण करो जी सतनाम श्री वाहे गुरु जी। इस संसार दे अंदर हर मनुख सुख दी कामना करके हर कर्म नूं करदा है, ते बहुतात विच हर बंदा सुख नूं प्राप्त करन दे दिन रात यतन कीले वसीले दिन रात कर रहा है। सुख सारियां दे इको जै नहीं, ठीक है दुनियावी सुख देखिए ते किसे इंसान दे कोल घर छोटा है, किसे दे कोल घर वड्डा होवेगा। सुख नूं तकिए किसे दे कोल आम सादे बस्तर तन ते पैरन वास्ते होणगे, ते कोई मनुख अपने शरीर दे ऊपर कीमती बस्तर पैर दा होवेगा। किसे इंसान दे कोल हो सकदा है कि तन ते अंग ते पाण वास्ते कोई भी गहना ना होवे, ते किसे दे घर अंदर सोने दे गहनियां दी परमार होवेगी। इस संसार दे अंदर सुख सारियां दे इको जै नहीं, फिर इस बेनती नूं समझियो
ਖੁਰਾਕ ਖਾਣੇ ਦਾ ਸੁੱਖ ਇੱਕੋ ਜਿਹਾ ਨਹੀਂ, ਤਨ ਅਤੇ ਬਸਤਰ ਪਹਿਨਣ ਦਾ ਸੁੱਖ ਇੱਕੋ ਜਿਹਾ ਨਹੀਂ, ਸੰਸਾਰ ਵਿੱਚ ਰਹਿਣ ਲਈ ਘਰਾਂ ਦਾ ਸੁੱਖ ਇੱਕੋ ਜਿਹਾ ਨਹੀਂ, ਪਰ ਇੱਕ ਚੀਜ਼ ਸਾਰੀ ਦੁਨੀਆ ਦੀ ਸਾਂਝੀ ਹੈ, ਉਹ ਚੀਜ਼ ਹੈ ਦੁੱਖ। ਦੁੱਖ ਸਾਰੀ ਮਾਨਵਤਾ ਨੂੰ ਹੈ, ਪਰ ਇਹ ਗੱਲ ਵੱਖਰੀ ਕਿ ਹਰ ਬੰਦਾ ਜਿਹੜਾ ਉਹ ਆਪੋ ਆਪਣਾ ਦੁੱਖ ਰੋ ਰਿਹਾ, ਪਰ ਸਾਰਾ ਸੰਸਾਰ ਹੀ ਦੁੱਖ ਵਿੱਚ ਗ੍ਰਸਿਆ ਹੈ। ਸਤਿਗੁਰੂ ਕੇ ਅੰਮ੍ਰਿਤ ਬਚਨ ਕਿ ਦੁੱਖ ਮਨੁੱਖ ਮੰਗਦਾ ਨਹੀਂ, ਬਿਨਾਂ ਮੰਗਣ ਤੋਂ ਹੀ ਦੁੱਖ ਇਹਦੇ ਘਰ ਆ ਜਾਂਦੇ ਨੇ, ਅਤੇ ਸੁੱਖ ਮੰਗਣ ਦੇ ਬਾਵਜੂਦ ਵੀ ਇਹਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ। ਅਸੀਂ ਦੇਖਦੇ ਹਾਂ ਕਦੀ ਕਿਸੇ ਧਰਮ ਅਸਥਾਨ 'ਤੇ ਤੁਸੀਂ ਇਹ ਗੱਲ ਕਰਦੇ ਕੋਈ ਲੋਕ ਕੋਈ ਵੀ ਆਦਮੀ ਨਹੀਂ ਇਹ ਬਾਤ ਕਰਦਾ ਸੁਣਿਆ ਹੋਣਾ ਕਿ ਅਸੀਂ ਪਰਮਾਤਮਾ ਦੇ ਘਰ ਵਿੱਚੋਂ ਅੱਜ ਦੁੱਖ ਮੰਗਣ ਆਏ ਹਾਂ। ਕਿਸੇ ਬੰਦੇ ਨੂੰ ਦੇਖ ਲਓ, ਇੱਕ ਦਿਹਾੜੀ ਕਰਨ ਵਾਲੇ ਮਜ਼ਦੂਰ ਤੋਂ ਲੈ ਕੇ ਕਰੋੜਾਂਪਤੀ ਤੱਕ ਇਨਸਾਨ ਜਿਹੜਾ ਵੀ ਗੁਰਦੁਆਰੇ ਮੰਦਰ ਮਸਜਿਦ ਵਿੱਚ ਖਲੋਤਾ ਹੈ, ਉਹਦੇ ਅੰਦਰ ਦੀ ਤੈਅ ਨੂੰ ਪੜ੍ਹ ਕੇ ਦੇਖੋ, ਉਹ ਦੁੱਖ ਨਹੀਂ ਮੰਗਣ ਆਉਂਦਾ, ਉਹ ਪਰਮਾਤਮਾ ਤੋਂ, ਰੱਬ ਤੋਂ, ਅੱਲਾਹ ਤੋਂ ਸੁੱਖ ਮੰਗਣ ਵਾਸਤੇ ਆਇਆ ਹੈ। ਸੁੱਖ ਮੰਗਣ ਵਾਲਿਆਂ ਦੀ ਭੀੜ ਸਾਨੂੰ ਮਿਲੇਗੀ, ਦੁੱਖ ਮੰਗਣ ਵਾਲਾ ਸਾਨੂੰ ਇੱਕ ਵੀ ਨਹੀਂ ਮਿਲੇਗਾ। ਪਰ ਇਹ ਵੀ ਕਦੀ ਭੁੱਲਿਓ ਨਾ, ਇੱਥੇ ਦੁੱਖਾਂ ਵਾਲਿਆਂ ਦੀ ਭੀੜ ਮਿਲ ਜਾਏਗੀ, ਪਰ ਸੁੱਖ ਪ੍ਰਾਪਤ ਕਰਨ ਵਾਲਾ ਕਰੋੜਾਂ ਵਿੱਚੋਂ ਇੱਕ ਅੱਧਾ ਮਿਲੇਗਾ। ਫਿਰ ਇਸ ਬੇਨਤੀ ਮੇਰੀ ਨੂੰ ਥੋੜ੍ਹਾ ਜਿਹਾ ਸਮਝਿਓ ਕਿ ਧਰਮ ਅਸਥਾਨਾਂ 'ਤੇ ਜਿਤਨੇ ਵੀ ਲੋਕ ਦੇਖਣੇ ਆ, ਹਰ ਬੰਦਾ ਸੁੱਖ ਦੀ ਮੰਗ ਲੈ ਕੇ ਗਿਆ। ਇਹ ਗੱਲ ਵੱਖਰੀ ਕਿ ਉਹਦੇ ਸੁੱਖ ਦੀ ਮੰਗ ਕਿਸੇ ਦੀ ਪੁੱਤਰ ਦੀ ਮੰਗ ਹੋ ਸਕਦੀ ਹੈ, ਕਿਸੇ ਦੀ ਧਨ ਦੀ ਮੰਗ ਹੋ ਸਕਦੀ ਹੈ, ਕਿਸੇ ਦੀ ਸੰਸਾਰ ਦੇ ਪਦਾਰਥਾਂ ਦੀ ਮੰਗ ਹੋ ਸਕਦੀ ਹੈ। ਕੋਈ ਸੰਸਾਰ ਦੀ ਪਦਵੀ ਦਾ ਸੁੱਖ ਮੰਗਣ ਗਿਆ, ਪਰ ਕਿਸੇ ਨੇ ਕਦੀ ਇਹ ਨਹੀਂ ਮੰਗਿਆ ਕਿ ਮੇਰੇ ਘਰ ਸੰਤਾਨ ਨਾ ਹੋਵੇ। ਕਦੀ ਕੋਈ ਆਦਮੀ ਇਹ ਨਹੀਂ ਮੰਗਣ ਜਾਂਦਾ ਕਿ ਮੇਰੇ ਘਰ ਦੇ ਅੰਦਰ ਧਨ ਪਦਾਰਥ ਨਾ ਹੋਣ। ਕਦੀ ਕਿਸੇ ਇਨਸਾਨ ਦੀ ਜ਼ੁਬਾਨ 'ਤੇ ਇਹ ਸ਼ਬਦ ਨਹੀਂ ਕਿ ਮੇਰੀ ਪਦਵੀ ਚਲੀ ਜਾਏ, ਮੈਂ ਰੁੱਲ ਜਾਵਾਂ। ਧਰਮ ਅਸਥਾਨ 'ਤੇ ਤੁਸੀਂ ਦੇਖੋਗੇ ਸੁੱਖ ਮੰਗਣ ਵਾਲਿਆਂ ਦੀ ਭੀੜ ਹੈ, ਦੁੱਖ ਮੰਗਣ ਵਾਲਾ ਇੱਕ ਵੀ ਆਦਮੀ ਨਹੀਂ ਮਿਲੇਗਾ। ਪਰ ਜਦੋਂ ਅਸੀਂ ਬਾਹਰ ਨਿਕਲ ਕੇ ਸੰਸਾਰ ਵੱਲ ਝਾਤੀ ਮਾਰਨੇ ਹਾਂ ਅਤੇ ਇੱਥੇ ਦੁੱਖ ਕਮਾਉਣ ਵਾਲਿਆਂ ਦੀਆਂ ਭੀੜਾਂ ਮਿਲਣਗੀਆਂ, ਅਤੇ ਸੁੱਖ ਦਾ ਅਧਿਕਾਰੀ ਕੋਈ ਟਾਵਾਂ ਟਾਵਾਂ ਇੱਕ ਅੱਧਾ ਮਿਲੇਗਾ। ਸਤਿਗੁਰੂ ਕਹਿੰਦੇ ਨੇ ਦੁੱਖ ਇੱਕ ਸਰਬ ਵਿਆਪਕ ਰੋਗ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਹਜ਼ੂਰ ਨੇ ਬਚਨ ਕੀਤੇ ਨੇ, ਕਹਿਣ ਲੱਗੇ ਮੈਂ ਜਾਣਿਆ ਦੁੱਖ ਮੁਝ ਕੋ। ਕਹਿੰਦੇ ਨੇ ਮੈਂ ਸਮਝਿਆ ਕੇਵਲ ਮੈਨੂੰ ਦੁੱਖ ਹੈ ਬਾਬਾ ਫਰੀਦ ਜੀ, ਪਰ ਕਹਿੰਦੇ ਨੇ ਨਹੀਂ, ਇਹ ਸਿਰਫ ਮੈਂ ਆਪਣੇ ਘਰ ਦੀ ਚਾਰ ਦੀਵਾਰੀ ਤੱਕ ਸੀਮਤ ਹਾਂ। ਮੈਂ ਸਮਝਣਾ ਮੈਂ ਦੁਖੀ ਹਾਂ, ਪਰ ਕਦੀ ਬਾਹਰ ਸੰਸਾਰ ਵੱਲ ਝਾਤੀ ਮਾਰ ਕੇ ਦੇਖ, ਇਹ ਬੰਦਿਆ ਹੋ ਸਕਦਾ ਤੇਰੇ ਦੁੱਖ ਨਾਲੋਂ ਹੋਰ ਵੱਡੇ ਦੁੱਖ ਕਮਾਉਣ ਵਾਲੇ ਹੋਣ। ਇਹੀ ਕਾਰਨ ਕਿ ਦੁਨੀਆਂ ਵਿੱਚ ਬਹੁਤਾਤ ਦੁਖੀ ਲੋਕ ਜਿਹੜੇ ਨੇ ਉਹ ਦੁੱਖ ਨੂੰ ਇਸ ਕਰਕੇ ਖੰਡਾ ਜਾਂਦੇ ਨੇ, ਉਹ ਮਨਾ ਤੂੰ ਕਲਪਨਾ ਪਿਆ ਤੇਰੇ ਤੋਂ ਤਾਂ ਵੱਧ ਦੁਖੀ ਲੋਕ ਬੈਠੇ ਨੇ, ਇਸੇ ਕਰਕੇ ਉਹ ਆਪਣੇ ਦੁੱਖ ਨੂੰ ਛੋਟਾ ਦੁੱਖ ਜਾਣ ਕੇ ਖੰਡਾ ਜਾਂਦਾ। ਹਜ਼ੂਰ ਨੇ ਬਚਨ ਕੀਤੇ ਨੇ, ਕਹਿਣ ਲੱਗੇ ਮੈਂ ਜਾਣਿਆ ਦੁੱਖ ਮੁਝ ਕੋ, ਮੈਂ ਸਮਝਿਆ ਕੇਵਲ ਮੈਨੂੰ ਦੁੱਖ ਸੀ। ਪਰ ਬਚਨ ਕੀਤੋ ਨੇ ਦੁੱਖ ਸਬਾਏ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਕਾ ਅੱਖ। ਜਦੋਂ ਆਤਮਕ ਅਵਸਥਾ ਉੱਚੀ ਹੋਈ ਅਤੇ ਉੱਚੇ ਚੜ੍ਹ ਕੇ ਦੇਖਿਆ, ਉੱਚੀ ਅਵਸਥਾ ਇਹ ਕੇਵਲ ਬਾਬਾ ਫਰੀਦ ਜੀ ਦੇਖ ਰਹੇ ਨੇ, ਉੱਚੇ ਚੜ੍ਹ ਕੇ ਦੇਖਿਆ। ਅਤੇ ਇੱਕ ਗੱਲ ਇੱਥੇ ਜਿਹੜੀ ਉਹਨਾਂ ਉਦਾਹਰਨ ਦਿੱਤੀ ਅੱਗ ਦੀ, ਅਤੇ ਇਹ ਮੈਂ ਕਈ ਵਾਰੀ ਬੇਨਤੀ ਆਪ ਨਾਲ ਸਾਂਝੀ ਕਰ ਵੀ ਚੁੱਕਾ ਵਾਂ ਕਿ ਪਿੰਡ ਦੇ ਵਿੱਚ ਉੱਚੀ ਥਾਂ ਕਿਸੇ ਦਾ ਘਰ ਹੋਵੇ, ਕੋਈ ਚਬਾਰਾ ਉੱਚਾ ਬਣਾ ਕੇ ਬੈਠਾ ਹੋਵੇ, ਅਤੇ ਉਸ ਬੰਦੇ ਨੂੰ ਹੋ ਸਕਦਾ ਕਿ ਆਪਣੇ ਘਰ ਦੇ ਵਿਹੜੇ ਵਿੱਚ ਕਿਸੇ ਦੇ ਘਰ ਦੀ ਬਲਦੀ ਕੋਈ ਅੱਗ ਨਾ ਦਿਸੇ। ਬਾਬਾ ਜੀ ਨੇ ਇੱਥੇ ਉੱਚਾ ਚੜ੍ਹ ਕੇ ਕਿਹਾ ਹੈ, ਉੱਥੇ ਇਹ ਨਹੀਂ ਕਿਹਾ ਮੈਂ ਆਪਣੇ ਵਿਹੜੇ ਵਿੱਚ ਖਲੋ ਕੇ ਦੇਖਿਆ ਕਿ ਸਾਰੀਆਂ ਥਾਵਾਂ 'ਤੇ ਅੱਗ ਹੈ।
ਉੱਥੇ ਇਹ ਨਹੀਂ ਕਿਹਾ ਮੈਂ ਆਪਣੇ ਘਰ ਦੇ ਦਰਵਾਜ਼ੇ ਵਿੱਚ ਡਿਊੜੀ ਵਿੱਚ ਖਲੋ ਕੇ ਦੇਖਿਆ ਕਿ ਘਰ ਘਰ ਵਿੱਚ ਅੱਗ ਹੈ। ਸ਼ਬਦ ਵਰਤਿਆ ਉੱਚਾ ਚੜਕ ਹੈ। ਹੁਣ ਤੁਸੀਂ ਦੇਖੋ ਇਹ ਉਦਾਹਰਣ ਦੇ ਮੈਂ ਸਿਰਫ ਸਲੋਕ ਦੇ ਅਰਥ ਅਰਜ਼ ਕਰਦਾ ਜਾਵਾਂ ਕਿ ਇੱਕ ਘਰ ਦਾ ਇੱਕ ਮਕਾਨ ਸ਼ਹਿਰ ਦੇ ਵਿੱਚ ਪਿੰਡ ਦੇ ਵਿੱਚ ਕਿਸੇ ਮੁਹੱਲੇ ਦੇ ਵਿੱਚ ਬਹੁਤ ਉੱਚਾ ਹੈ। ਤਿੰਨ ਚਾਰ ਮੰਜ਼ਿਲ ਉੱਚਾ ਉਹਨੇ ਘਰ ਬਣਾਇਆ ਹੈ, ਬਾਕੀ ਸਾਰੇ ਪਿੰਡ ਦੇ ਘਰ ਜਿਹੜੇ ਨੇ ਇਸ ਦੇ ਮਕਾਨ ਨਾਲੋਂ ਨੀਵੇਂ ਨੇ। ਹੁਣ ਆਦਮੀ ਉਹ ਚਾਰ ਮੰਜ਼ਿਲਾ ਜਿਹੜਾ ਮਕਾਨ ਹੈ ਉਹਦੀ ਛੱਤ 'ਤੇ ਚਲਾ ਗਿਆ ਅਤੇ ਉਹ ਇੱਕੋ ਦਮ ਜਦੋਂ ਸਾਰੇ ਪਿੰਡ ਵਾਲੇ ਪਾਸੇ ਆਪਣੀ ਨਿਗਾਹ ਦੌੜਾਈ ਅਤੇ ਇੱਕ ਮਿੰਟ ਦੇ ਵਿੱਚ ਉਹਨੂੰ ਪੂਰੇ ਦੇ ਪੂਰੇ ਪਿੰਡ ਵਿੱਚੋਂ ਜਿਸ ਜਿਸ ਘਰ ਵਿੱਚੋਂ ਧੂੰ ਨਿਕਲਦਾ ਪਿਆ ਸੀ, ਹੋ ਸਕਦਾ ਹੈ ਆਪਣੇ ਘਰ ਦੀ ਡਿਊਟੀ ਵਿੱਚ ਖਲੋਤਾ ਰਹਿੰਦਾ ਅਤੇ ਸ਼ਾਇਦ ਆਪਣੇ ਚੁੱਲ੍ਹੇ ਦਾ ਧੂੰ ਹੀ ਦਿਖਾਈ ਦਿੰਦਾ, ਪਰ ਜਦੋਂ ਉਹ ਆਪਣੇ ਮਕਾਨ ਦੀ ਛੱਤ 'ਤੇ ਆਪਣੇ ਚੁਬਾਰੇ 'ਤੇ ਚੜ੍ਹ ਗਿਆ, ਉੱਚਾ ਖਲੋ ਗਿਆ ਅਤੇ ਉੱਚੇ ਚੜ੍ਹ ਕੇ ਉਹਨੇ ਝਾਤੀ ਮਾਰ ਕੇ ਦੇਖਿਆ ਇਕੱਲਾ ਮੇਰੇ ਚੁੱਲ੍ਹੇ ਦੇ ਵਿੱਚ ਧੂੰਆਂ ਨਹੀਂ, ਆਹ ਤਾਂ ਸਾਰੇ ਪਿੰਡ ਦੇ ਵਿੱਚੋਂ ਹੀ ਅੱਗ ਨਿਕਲਦੀ ਪਈ ਹੈ, ਸਾਰੇ ਪਿੰਡ ਦੇ ਵਿੱਚ ਧੂੰਆਂ ਹੈ। ਹਜ਼ੂਰ ਨੇ ਬਾਣੀ ਵਿੱਚ ਜਿਹੜਾ ਇਹ ਪ੍ਰਮਾਣ ਬਖਸ਼ਿਸ਼ ਕੀਤਾ ਹੈ, ਜਦੋਂ ਅਸੀਂ ਦੇਖਦੇ ਹਾਂ ਕਿ ਕੇਵਲ ਮੈਂ ਦੁਖੀ ਹਾਂ ਬਾਕੀ ਸਾਰੇ ਸੁਖੀ ਨੇ, ਉਹ ਅਸਲ ਵਿੱਚ ਅਸੀਂ ਆਪਣੇ ਘਰ ਦੀ ਡਿਊੜੀ ਵਿੱਚ, ਘਰ ਦੇ ਦਰਵਾਜ਼ੇ ਵਿੱਚ, ਆਪਣੇ ਵਿਹੜੇ ਵਿੱਚ, ਆਪਣੇ ਚੌਂਕੇ ਵਿੱਚ ਬੈਠੇ ਹਾਂ, ਆਪਣੀ ਰਸੋਈ ਵਿੱਚ ਅੱਗ ਬਲਦੀ ਦੇਖਦੇ ਹਾਂ, ਪਰ ਜਦੋਂ ਕੋਈ ਉੱਚਾ ਚੜ੍ਹ ਜਾਏ, ਮਕਾਨ ਦੀ ਛੱਤ 'ਤੇ ਚਲਾ ਜਾਏ, ਉਹਨੂੰ ਸਾਰੇ ਪਿੰਡ ਦੇ ਵਿੱਚ ਬਲਦੀ ਕੋਈ ਅੱਗ ਦਿਸ ਪੈਂਦੀ ਹੈ। ਜਦੋਂ ਇਨਸਾਨ ਆਤਮਕ ਤੌਰ 'ਤੇ ਉੱਚਾ ਨਹੀਂ ਉੱਠਦਾ, ਉਦੋਂ ਉਲਾਮੇ ਦਿੰਦਾ ਇਕੱਲਾ ਮੈਂ ਦੁਖੀ ਹਾਂ, ਰੱਬ ਮੇਰੇ ਨਾਲ ਵੈਰ ਕਮਾਉਂਦਾ ਹੈ। ਪਰ ਜਦੋਂ ਇਨਸਾਨ ਨੂੰ ਪਰਮਾਤਮਾ ਆਤਮਕ ਜੀਵਨ ਉੱਚਾ ਬਖਸ਼ ਦੇਵੇ, ਉੱਚੇ ਜੀਵਨ 'ਤੇ ਪਹੁੰਚਿਆ ਹੋਇਆ, ਫਿਰ ਝਾਤੀ ਮਾਰ ਕੇ ਦੇਖਦਾ ਉਹ ਮਨਾ, ਇਸ ਸੰਸਾਰ ਦੇ ਅੰਦਰ ਕੋਈ ਬੰਦਾ ਐਸਾ ਨਹੀਂ ਜਿਹੜਾ ਦੁਖੀ ਨਾ ਹੋਵੇ। ਬਾਬਾ ਜੀ ਨੇ ਬਖਸ਼ਿਸ਼ ਕੀਤਾ। ਪਰ ਆਪਾਂ ਇਸ ਸ਼ਲੋਕ 'ਤੇ ਆਉਣਾ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਹਜ਼ੂਰ ਨੇ ਬਾਣੀ ਵਿੱਚ ਕਿਹਾ, ਮੈਂ ਜਾਣਿਆ ਦੁੱਖ ਮੁੱਝ ਕੋ, ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਖਾ ਅੱਖ। ਇੱਕ ਅੰਮ੍ਰਿਤ ਬਚਨ ਹੋਰ ਹੈ, ਕਿਰਪਾਲੂ ਦਾਤਾ ਜੀ ਨੇ ਮਿਹਰ ਕੀਤੀ, ਸ੍ਰੀ ਰਾਗ ਵਿੱਚ ਇਹ ਅੰਮ੍ਰਿਤ ਬਚਨ ਆਉਂਦੇ ਨੇ। ਕਹਿੰਦੇ ਨੇ, ਸੁੱਖ ਕਹੋ ਮੰਗੈ ਸਭ ਕੋ, ਜਿਹੜੀ ਅਰਜ਼ ਮੈਂ ਕੀਤੀ, ਹਰ ਬੰਦਾ ਸੁੱਖ ਮੰਗਦਾ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਕਦੀ ਕਿਸੇ ਨੇ ਦੁੱਖ ਲਈ ਅਰਦਾਸ ਨਹੀਂ ਕੀਤੀ, ਦੁੱਖ ਲਈ ਆਪਣੀ ਬੇਨਤੀ ਨਹੀਂ ਕੀਤੀ, ਹਰ ਬੰਦਾ ਸੁੱਖ ਲਈ ਅਰਦਾਸਾਂ ਕਰਦਾ ਹੈ, ਦੁੱਖ ਕੋਈ ਵੀ ਨਹੀਂ ਮੰਗਦਾ ਪਿਆ। ਪਰ ਸਾਹਿਬ ਕਹਿੰਦੇ ਨੇ, ਸੁੱਖ ਹੈ ਕਹੋ ਦੁੱਖ ਅਗਲਾ, ਜਿਹੜਾ ਬੰਦਾ ਸੁੱਖ ਮੰਗਦਾ, ਅਗਲਾ ਦਾ ਆਖਰੀ ਅਰਥ ਬਹੁਤ ਜ਼ਿਆਦਾ। ਕਹਿੰਦੇ ਨੇ, ਜਿਸ ਬੰਦੇ ਨੂੰ ਤੁਸੀਂ ਸਮਝਦੇ ਹੋ ਬੜਾ ਸੁਖੀ ਹੈ, ਮੇਰਾ ਗੁਰੂ ਗ੍ਰੰਥ ਸਾਹਿਬ ਕਹਿੰਦਾ ਇਹਦੇ ਨਾਲ ਵੱਡਾ ਹੋਰ ਬੰਦਾ ਤੁਹਾਨੂੰ ਦੁਖੀ ਕੋਈ ਨਹੀਂ ਮਿਲਦਾ। ਇਹਦਾ ਕਾਰਨ ਕੀ ਹੈ? ਅਸੀਂ ਕਹਾਂਗੇ ਵੀ ਜਿਹਦੇ ਕੋਲ ਦੁਨੀਆਂ ਦੇ ਸੁੱਖ ਉਹ ਕਿਉਂ ਦੁਖੀ? ਹਜ਼ੂਰ ਕਹਿੰਦੇ ਨੇ, ਸੁੱਖ ਕਹੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ, ਸੁੱਖ ਹੈ ਕਹੋ ਦੁੱਖ ਅਗਲਾ। ਪਰ ਕਹਿਣ ਲੱਗੇ, ਮਨਮੁੱਖ ਬੂਝ ਨਾ ਹੋਏ। ਮਨਮੁੱਖ ਬੰਦਾ ਸਮਝਦਾ ਨਹੀਂ ਪਿਆ ਕਿ ਜਿਹਨੂੰ ਤੂੰ ਕਹਿੰਦਾ ਇਹ ਬੜਾ ਸੁਖੀ ਹੈ, ਪਰ ਇਹਦੇ ਅੰਦਰ ਦੀ ਤਹਿ ਤੂੰ ਫੋਲ ਕੇ ਦੇਖ, ਅਸਲ ਵਿੱਚ ਇਹ ਦੁਖੀ ਹੈ। ਬਾਬਾ ਜੀ, ਇਹ ਦੁਖੀ ਕਿਉਂ? ਇਹਦਾ ਕਾਰਨ ਕੀ? ਹਜ਼ੂਰ ਕਹਿੰਦੇ ਨੇ, ਉਹਦੇ ਆਪਣੇ ਅੰਦਰ ਦਾ ਇੱਕ ਦੁੱਖ ਹੈ ਜਿਹਨੂੰ ਉਹ ਬਿਆਨ ਨਹੀਂ ਕਰ ਸਕਦਾ, ਪਰ ਖੋ ਕੇ ਉਹ ਵੀ ਦਿਨ ਰਾਤ ਦੁੱਖ ਵਿੱਚ ਲੈਂਦਾ ਪਿਆ ਹੈ। ਹੁਣ ਸਿੱਧੀ ਜੀ ਗੱਲ, ਅਸੀਂ ਮਾਇਆ ਦੀ ਗੱਲ ਕਰਨੀ ਹੈ। ਧਿਆਨ ਦਿਆ ਜੇ, ਗੁਰੂ ਸਾਹਿਬ ਨੇ ਨਾ ਅੰਮ੍ਰਿਤ ਬਾਣੀ ਵਿੱਚ ਇਹ ਬੰਦੇ ਦੇ ਅੰਦਰ ਦੇ ਪੂਰੇ ਨਿਚੋੜ ਕੱਢ ਕੇ ਰੱਖ ਦਿੱਤੇ। ਹੁਣ ਜਿਸ ਬੰਦੇ ਦੇ ਘਰ ਰੋਟੀ ਨਹੀਂ ਪੱਕਦੀ, ਉਹ ਤਾਂ ਰੋਵੇ, ਉਹ ਤਾਂ ਕਲਪੇ ਵੀ ਖਾਏ ਮਰ ਗਏ, ਸਾਡਾ ਕੰਮ ਕੋਈ ਨਹੀਂ ਚੱਲਦਾ, ਉਹ ਤਾਂ ਕਲਪੇ ਵੀ ਬਣਿਆ ਬਣੇਗਾ ਕੀ, ਸਾਡੇ ਰੋਟੀ ਪਾਣੀ ਦਾ ਕੋਈ ਵਸੀਲਾ ਹੀ ਨਹੀਂ। ਦੇਖੋ, ਇੱਕ ਬੰਦੇ ਦੇ ਘਰ ਕੰਮ ਨਹੀਂ ਚੱਲਦਾ, ਉਹਦੇ ਤਵੇ 'ਤੇ ਉਂਝ ਨਹੀਂ ਰੋਟੀ ਪੱਕਦੀ ਪਈ, ਅਤੇ ਜਿਹਨੂੰ ਰੱਬ ਨੇ ਕਰੋੜਾਂ ਰੁਪਈਏ ਦਿੱਤੇ ਨੇ ਸੁੱਖ ਦੀ ਰੋਟੀ, ਉੱਥੇ ਵੀ ਕੋਈ ਨਹੀਂ ਖਾਂਦਾ, ਕਿਉਂਕਿ ਉੱਥੇ ਦਿਨ ਰਾਤ ਔਲਾਦ ਦਾ ਕਲੇਸ਼ ਪਿਆ ਰਹਿੰਦਾ ਹੈ। ਜਿਨ੍ਹਾਂ ਨੂੰ ਦਿੱਤਾ ਉਹ ਕਿਹੜਾ ਸੁਖੀ ਖਾਂਦੇ ਪਏ? ਬਾਬਾ ਜੀ ਕਹਿੰਦੇ ਨੇ, ਬਹੁਤਾਂਤ ਵਿੱਚ ਏਖ ਹੈ,
ਸਾਰੇ ਨਹੀਂ ਪਰ ਬਹੁਤਾਤ ਵਿੱਚ ਹਜ਼ੂਰ ਦਾ ਬਚਨ ਅਸੀਂ ਪੜ੍ਹਦੇ ਹਾਂ। ਕਹਿਣ ਲੱਗੇ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜ੍ਹੀ ਸੋ ਫਿਰੈ ਪਰਮੰਤਾ। ਜਿਸ ਦੇ ਘਰ ਵਿੱਚ ਥੋੜ੍ਹੀ ਹੈ ਉਹ ਇਸ ਕਰਕੇ ਭਟਕਦਾ ਪਿਆ ਕਿ ਹੇ ਰੱਬਾ ਕਿਤੇ ਨਾ ਕਿਤੇ ਕੋਈ ਵਸੀਲਾ ਬਣਾ, ਰੋਟੀ ਪਾਣੀ ਮੇਰਾ ਚੱਲ ਜਾਏ। ਹੁਣ ਜਿਸ ਬੰਦੇ ਦੇ ਘਰ ਰੱਬ ਨੇ ਦਿੱਤੀ ਹੈ ਉਹਨੂੰ ਇਹੀ ਚਿੰਤਾ ਖਾਈ ਜਾਂਦੀ ਹੈ ਵੀ ਜਿੰਨਾ ਤੂੰ ਮੈਨੂੰ ਦੇ ਦਿੱਤਾ ਮੈਂ ਇਹਨੂੰ ਸਾਂਭਾਂਗਾ ਕਿੱਥੇ। ਉਹਨੂੰ ਦਿਨ ਰਾਤ ਚਿੰਤਾ ਕੋਈ ਲੁੱਟ ਕੇ ਨਾ ਲੈ ਜਾਏ, ਕੋਈ ਖੋਹ ਕੇ ਨਾ ਲੈ ਜਾਏ। ਕਹਿਣ ਲੱਗੇ ਜਿਸ ਗ੍ਰਹਿ ਥੋੜ੍ਹੀ ਤਿਸ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜ੍ਹੀ ਸੋ ਫਿਰੈ ਪਰਮੰਤਾ, ਦੂੰ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਜਿਹੜਾ ਬੰਦਾ ਦੋਨਾਂ ਅਵਸਥਾਵਾਂ ਤੋਂ ਉੱਪਰ ਉੱਠ ਗਿਆ ਪਿਆਰਿਓ, ਦੇਖੋ ਉਹ ਅਸਲ ਵਿੱਚ ਸੁਖੀ ਹੈ। ਹਜ਼ੂਰ ਨੇ ਬਾਣੀ ਵਿੱਚ ਕਿਰਪਾ ਕੀਤੀ ਅਤੇ ਇਕੱਲੇ ਅਸੀਂ ਦੁਖੀ ਨਹੀਂ। ਜਦੋਂ ਸੰਸਾਰ ਵੱਲ ਝਾਤੀ ਮਾਰੋਗੇ ਕੋਈ ਐਸੀ ਥਾਂ ਕੋਈ ਐਸਾ ਘਰ ਨਹੀਂ ਜਿੱਥੇ ਦੁੱਖ ਨੇ। ਰਾਮਕਲੀ ਰਾਗ ਆਪ ਜੀ ਪੜ੍ਹਦੇ ਹੋ, ਰਾਮਕਲੀ ਰਾਗ ਵਿੱਚ ਮੇਰੇ ਕਿਰਪਾਲੂ ਦਾਤਾ ਗੁਰੂ ਨਾਨਕ ਸਾਹਿਬ ਜੀ ਦਾ ਵਾਰ ਵਿੱਚ ਇੱਕ ਸਲੋਕ ਹੈ। ਉਹ ਸਲੋਕ ਅਕਸਰ ਅਸੀਂ ਇਹ ਮਹਾਂਵਾਕ ਹਜ਼ੂਰ ਦਾ ਕੋਈ ਵੀ ਬੰਦਾ ਹੈ ਉਹਦੀ ਜ਼ਬਾਨ 'ਤੇ ਬਿਲਕੁਲ ਟਿਕਿਆ, ਨਾਨਕ ਦੁਖੀਆ ਸਭ ਸੰਸਾਰ। ਹੁਣ ਸਭ ਸੰਸਾਰ ਵਿੱਚ ਉਹਨਾਂ ਨੇ ਦੇਵ ਪਦਵੀ ਤੋਂ ਲੈ ਕੇ ਆਮ ਧਰਾਤਲ 'ਤੇ ਇਸ ਧਰਤੀ 'ਤੇ ਜੀਣ ਵਾਲੇ ਜਿਤਨੇ ਲੋਕ ਨੇ ਸਾਰਿਆਂ ਦੀ ਗਿਣਤੀ ਕਰਕੇ ਦੱਸ ਦਿੱਤੀ ਵੀ ਕਿਹੜੇ ਕਿਹੜੇ ਦੇਵਤੇ ਦੁਖੀ ਨੇ। ਦੁੱਖ ਤਾਂ ਸਾਰਿਆਂ ਨੂੰ ਵਿਆਪਿਆ ਅਤੇ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਇਹਨੂੰ ਮਤਾ ਕੁ ਸਮਝੇ, ਸ਼ਾਇਦ ਕਿਸੇ ਨਾਲ ਦਵੈਸ਼ ਭਾਵ ਨੂੰ ਰੱਖ ਕੇ ਨਹੀਂ। ਅਸੀਂ ਪੜ੍ਹਦੇ ਹਾਂ ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੈ ਕਰ ਆਇਆ, ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਬਹਿਆ, ਸੀਤਾ ਲਖਮਨ ਵਿਛੜ ਗਿਆ। ਰੋਵੈ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਵਾਹੇ। ਕਹਿਣ ਲੱਗੇ ਰੋਵੈ ਪਾਂਡਵ ਭਏ ਮਜ਼ੂਰ, ਜਿਨ ਕੈ ਸਵਾਮੀ ਰਹਿਤ ਹਜ਼ੂਰ। ਰੋਵੈ ਜਨ ਮੇਜਾ ਖੋਏ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੈ ਸ਼ੇਖ ਮਸ਼ਾਇਕ ਪੀਰ, ਅੰਤਕਾਲ ਮਤ ਲਾਗੈ ਭੀੜ। ਰੋਵੈ ਰਾਜੇ ਕੰਨ ਪੜਾਏ, ਘਰ ਘਰ ਮੰਗੈ ਭੀਖਿਆ ਜਾਏ। ਰੋਵੈ ਕਿਰਪਨ ਸੰਚੈ ਧਨ ਜਾਵੈ ਜਾਏ, ਪੰਡਿਤ ਰੋਵੈ ਗਿਆਨ ਗਵਾਏ। ਬਾਲੀ ਰੋਵੈ ਨਾਹੇ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਹੁਣ ਇਸ ਸਲੋਕ ਦੇ ਮੈਂ ਸਿਰਫ ਸੰਖੇਪ ਜੇ ਅਖਰੀ ਅਰਥ ਕਰਾਂਗਾ, ਕਿਉਂਕਿ ਜੇ ਸਲੋਕ ਦਾ ਵਿਸਤਾਰ ਕਰਨਾ ਹੋਵੇ ਮੈਂ ਤਾਂ ਇਹ ਜੇ ਸਲੋਕ ਲਿਆ ਕਿ ਅਸੀਂ ਇਹ ਅੱਧੀ ਤੁੱਕ ਜ਼ਰੂਰ ਪੜ੍ਹਦੇ ਹਾਂ ਕਿ ਨਾਨਕ ਦੁਖੀਆ ਸਭ ਸੰਸਾਰ। ਅਤੇ ਇਸ ਸਲੋਕ ਦੇ ਭਾਵ ਨੂੰ ਸਮਝੀਏ ਕਿ ਗੁਰੂ ਨਾਨਕ ਸਾਹਿਬ ਜੀ ਨੇ ਦੇਵ ਪਦਵੀ ਤੋਂ ਲੈ ਕੇ ਆਮ ਇਨਸਾਨ ਜਿਹੜਾ ਧਰਤੀ 'ਤੇ ਜੀ ਰਿਹਾ ਉੱਥੋਂ ਤੱਕ ਸਾਰਿਆਂ ਦੀ ਗਿਣਤੀ ਕਰ ਦਿੱਤੀ। ਉਹਦੇ ਵਿੱਚ ਜੋਗੀ, ਉਹਦੇ ਵਿੱਚ ਪੰਡਿਤ, ਉਹਦੇ ਵਿੱਚ ਕਥਾਵਾਚਕ, ਉਹਦੇ ਵਿੱਚ ਗਿਆਨੀ, ਉਹਦੇ ਵਿੱਚ ਧਿਆਨੀ, ਕੋਈ ਨਹੀਂ ਰਹਿਣ ਦਿੱਤਾ। ਕਹਿਣ ਲੱਗੇ ਦੁੱਖ ਨੇ ਹਰ ਇੱਕ ਨੂੰ ਡੰਗ ਮਾਰਿਆ ਹੈ। ਪਹਿਲਾ ਬਚਨ ਕੀਤਾ ਸਹੰਸਰ ਦਾਨ ਦੇ ਇੰਦਰ ਰਵਾਇਆ। ਸਹੰਸਰ ਦਾਨ, ਇੰਦਰ ਦਾ ਅਖਰੀ ਅਰਥ ਆਪ ਸਮਝਦੇ ਹੋ। ਸਹੰਸਰ ਦਾਨ ਦਾ ਅਰਥ ਹੈ ਜਿਹਨੂੰ ਹਜ਼ਾਰਾਂ ਦਾ ਡਨ ਲੱਗਾ। ਇੱਥੇ ਦਾਨ ਦਾ ਅਰਥ ਦੂਜਾ ਦਾਨ ਨਹੀਂ। ਤੁਸੀਂ ਸਿਆਣੇ ਮੇਰੀ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝੋਗੇ ਕਿ ਇਹ ਹਿੰਦੂ ਤੱਤ ਅਨੁਸਾਰ ਕਿ ਚੰਦਰਮਾ ਨੇ ਕੁੱਕੜ ਮੁਰਗਾ ਬਣ ਕੇ ਬਾਂਗ ਦਿੱਤੀ ਅਤੇ ਗੌਤਮ ਰਿਸ਼ੀ ਦੀ ਇਸਤਰੀ ਆਖਿਲਿਆ ਉਹਦੇ ਕੋਲ ਇੰਦਰ ਗੌਤਮ ਦਾ ਰੂਪ ਧਾਰਨ ਕਰਕੇ ਗਿਆ। ਕਹਿੰਦੇ ਨੇ ਇਸ ਨੇ ਕੁਕਰਮ ਕੀਤਾ ਅਤੇ ਉਸ ਪਰਮਾਤਮਾ ਵੱਲੋਂ ਦੇਖੋ ਜਿਸ ਬਿਰਤੀ ਨੂੰ ਲੈ ਕੇ ਕੁਕਰਮ ਕੀਤਾ ਹਜ਼ਾਰਾਂ ਨਿਸ਼ਾਨ ਇੰਦਰ ਦੇ ਸਰੀਰ 'ਤੇ ਪੈ ਗਏ ਅਤੇ ਜਦੋਂ ਹਜ਼ਾਰਾਂ ਨਿਸ਼ਾਨ ਪਏ ਕਹਿਣ ਲੱਗਾ ਆਪਣੇ ਆਪ ਨੂੰ ਦੇਵਤਿਆਂ ਦਾ ਰਾਜਾ ਕਹਿਣ ਵਾਲਾ ਇਹ ਵੀ ਉਦੋਂ ਰੋ ਪਿਆ। ਸੰਸਰ ਦਾਨ, ਹਜ਼ਾਰਾਂ ਦਾ ਡਨ ਲੱਗਾ। ਸੰਸਰ ਦਾਨ ਦੇ ਇੰਦਰ ਰਵਾਇਆ,
परशुराम रोवै कर आया। परशुराम ने कुहाड़ा चकिया सी खतरियां नू खत्म करन दे लई, ते जदों श्री रामचंद्र जी ने इहदे बल नू इहदी ताकत नू खिचिया ते इन्ना वड्डा मान करन वाला योधा सूरमा परशुराम वह भी ढाहां मार के रो पिया है। हजूर कहिंदे ने सांसर दान दे इंद्र रवाया, परशुराम रोवै कर आया, अजय सो रोवै भीख्या खाए, ऐसी दरगह मिलै सजाए। हुण देखो आजा राजा जिन्हें एक ऋषि नू लिद दान कीती, लिद दित्ती। मैं सिर्फ अर्ज कर रहा अखरी अर्थ कर रहा क्योंकि सलोक असी बड़ी बारी पढ़े हैं, मैं कहानी दे विस्तार वल नहीं जाना। उन्हें लिद दित्ती ते जेड़ी लिद उन्हें दित्ती उहदे बदले कई गुणा वध के वह ढेर बन के लिद नू खाणी पई। कहन लगे अजे सरोवै भीख्या खाए, ऐसी दरगह मिलै सजाए। रोवै राम निकाला भया, सीता लखमन बिछड़ गया। श्री रामचंद्र जी जदों लक्ष्मण मुरशा हुंदे ने ते वह भी विरलाप करदे ने, वह भी वीर दे बिरहां विच आ के रुदन करदे ने। जदों सीता जी चले जांदे ने, सीता खरन हो जांदा है ते रावण सीता नू खरन करके सीता जी नू लिजांदा है, ते रामचंद्र जी उदों रो रहे। रोवै राम निकाला भया, सीता लखमन बिछड़ गया, रोवै दैशर लंक गवाए। जेड़ा रावण दसां सिरां जिन्नी अपने अंदर ज्ञान रखदा सी, अकल रखदा सी, दैशर दा अर्थ वैसे हुंदा है दस सिरां वाला। स्याणे लोक दे अर्थ ये भी करदे ने कि एक आदमी दे दस सिर किवें, असल विच ओह कहिंदे ने उस आदमी दे कोल दस स्याणे अत उच्च कोटि दे विद्वान, स्याणे दसां दिमागां जिन्ना उहदे कल्ले इक सिर दे विच इन्ना ज्ञान सी। पर असी जो पढ़दे हाँ कि दसां सिरां वाला रावण जदों उहदी लंका लुटदी दिसी, जदों उहदी लंका उजड़दी दिसी, उह रावण वी भुब्बा मार के रो पिया। कहिण लगे रोवै दैशर लंक गवाए, जिन सीता आंदी डौरू आए, जिन्हें डमरू बजा के इहदा अर्थ साधु का भेक बना के, जिहड़ा सीता नू डमरू बजा के हर के लियाया, धोखा दे के लियाया, अज देखो उहदी लंका उजड़दी पई, वह रावण भी रो पिया। फिर बचना वल ध्यान दिया जे, कहन लगे सांसर दान दे इंद्र रवाया, परशुराम रोवै कर आया, अजे सरोवै भीख्या खाए, ऐसी दरगह मिलै सजाए। रोवै राम निकाला भया, सीता लखमन बिछड़ गया, कहन लगे रोवै दैशर लंक गवाए, जिन सीता आंदी डौरू वाए, रोवै पांडव भय मजूर, जिनका स्वामी रहत हजूर, जिन्हों दे कोल जिन्हों दे वल श्री कृष्ण जी सन। प्यारियो आखिर जदों वह पांडव विराट दे कोल जा के मजदूरी करते ने, वह राजकुमारां दा भी रोना निकल गया। रोवै पांडव भय मजूर, जिनकै स्वामी रहत हजूर, रोवै जन मेजा खोए गया, एकी कारण पापी भया। उन्हें ब्राह्मण कतल किते, पर एक गुनाह करके शक करके फिर उन्हू रोना पै गया। कहन लगे कल्ले ए नहीं, रोवै शेख, शेख रोंदे पै ने, मशायक पीर, पीर रोंदे ने, शेख रेंदे ने। हुण इत्थे असी एक सवाल उठेगा भी पीर क्यों रोंदे ने। मैं अज हैरान सां, संत भी रोंदा है ते साखत भी रोंदा पिया है, इत्थे गृहस्थी भी रोंदा है, इत्थे साधु भी रोंदा है, इहनू निराशता ना समझियो। पर रोण रोण विच फर्क जे, बाबे नानक ने जदों इह तोके ना, मैं रोवंदी सब जग रुना, अरुणड़े वणो पंखेरू। हुण जदों रोणा शब्द आया ते चेते रखो रोना बहुतात विच उदों ही जन्म लैंदा है जदों अंदर दुख होवे। मैं रोवंदी, मैं रोई, सारी दुनिया रो रही है, साधु भी रोंदा है, साकत भी रोंदा है। फर्क इन्ना है कि दुनियादार माया नू रोंदा है ते साधु बिरहा विच आ के रब नू रोंदा है, रोंदे दोनों पै है, अंतर है। साधु रब लई रोंदा पिया है कि दुनियादार धन लई रोंदा पिया है। हजूर ने कहा, कहन लगे रोवै शेख, मशायक पीर, ये भी रोंदे पए ने। क्यों जी? अंतकाल लग मत लग गए भीड़,
इस करके रोंदे पए ने रब्बा सारी भगती सिरे चढ़ जाए किते अंतले सानू समय जमा दी भीड़ ना घेर लवे दुख ना वेखना पै जाए। रोवै शेख मशायक पीर अंतकाल मत लागै भीड़ कह लगे रोवै राजे कन पड़ाए। गोपी चंद वर्गे भरथरी वर्गे जेड़े वड्डे वड्डे राजे सन अपने कन पड़वा के मुंदरा पा के नात बन गए ते गुरु नानक साहब कहिंदे इन्हां नूं पुछ के देखो रोंदे ते विचारे ये भी पए ने। रोवै राजे कन पड़ाए ते क्यों रोंदे ने घर घर मंगै भिख्या जाए घर घर विच जा के वह भिख्या मंगदे ने राजियां दे पुत्तर रोंदे पए। साहब कहन लगे रोवै किरपन संचै है धन जाए। कंजूस बंदा भी रोंदा पे वो इस करके रोंदा भी जेड़े रुपये मैं कट्ठे किते ने किरपन दा अर्थ कंजूस जेड़े रुपये मैं कट्ठे किते ने किते मेरे रुपया विचों एक टका कट ना जाए उन्हूं यही रोना चंबड़े। रोवै किरपन संच है तन जाए। कह लगे पंडित रोवै ज्ञान गवाए। विद्वान बंदे नूं यही रोना पिया रहिंदा है कि जेड़ा ज्ञान जिहो जिहा मैं बोलना वा जिहो जिहा मैं मेरे कोल ज्ञान है ये ज्ञान किसी होर कोल ना हो जाए उन्हूं अपने ज्ञान दे डर खाई जांदा है। साहब कहन लगे रोवै किरपन संच है तन जाए। पंडित रोवै ज्ञान गवाए। बाबा जी कहिंदे ने बाली रोवै ना ही पतार। बाली का आखरी अर्थ इत्थे बालड़ी बालका। बालका का अर्थ आपां करांगे नव व्याही सुहागण। पर कहिंदे ने उस विचारी का उदो रोना निकल गया जदों उहदे सिर दे उतो उहदा पतार उहदे साईं दा उहदे खसम दा साया उठ गया। पति की मौत होई ते उह रो पई। बाली रोवै ना ही पतार। ते बाबा नानक जी कहिंदे ने मैं तैनूं सारे गिण के दस दिते ने तू कल्ला दुखी नहीं नानक दुखिया सब संसार जिधर झाती मार के देखेगा दुख है। फर्क इन्ना है कि इंद्र दा दुख वखरा है चेते रखो परशुराम दा दुख वखरा है रामचंद्र जी दा दुख वखरा है पांडवों दा दुख वखरा है रावण दा वखरा है राजियां दा वखरा है नाथां दा वखरा है एक विधवा का दुख वखरा है। हे सच्चे पातशाह फिर कृपा करके दसो कि इत्थे गल मोगी नानक दुखिया सब संसार। कह लगे नहीं सुख मिल सकता मन्ने नाउ सोई जिन जाए अबरी कर्म ना लेखै लाए। जिस बंदे ने परमात्मा दे नाम नू जप लिया सिमरन कर लिया सच जाणो ओ दुखां नू जित के रब दे घर भी चला जांदा है ओदे नेड़े दुख नहीं। खैर मैं जिहड़ी बेनती कर रहा कि सारे इंसान जिहड़े ने आपां देखने आ दुखी ने। एक उर्दू का अदीब तो कहिंदा है जिहड़े हसदे होए चेहरे दिसदे ने ना इन्हां दे चेहरे ना कल्ले तको इन्हां दे दंदां दा चिट्टापन ना तको इन्हां दी समाइल ना कल्ली तको मूँह बना बना के जिहड़े मुस्कुराउंदे ने कहिंदे ने इन्हां दे मुस्कुराण दे थल्ले भी अग दे कोले बलदे पए। वह कहिंदा फुल खिड़िया है ते उहदे खेड़े नूं देख के समझो कि शायद ये बड़ा खुश है। को लिखदा फूल खिलता है मुरझाने का तखयल लेकर। फुल जदों खिड़दा है ते उहदा खेड़ा सदीव काली खेड़ा थोड़ा है उहदे खिड़े कोई पंखड़ियां नूं उहदे विच्चों निकलदी कोई महक नूं देख के मत सोचो कि फुल बड़ा खुश है। कहन लगे सवेरे खिड़िया है शाम नूं पत्ती पत्ती हो के धरती ते किर जाएगा डिग पएगा। फूल खिलता है मुरझाने का तखयल लेकर जिसे खंसता हुआ पाओगे वही परेशान होगा। जिन्हों खसदा हुआ देखोगे तुसी झाती मारोगे वह परेशान दिसेगा। पर आप फिर इस पासे आइए भी दुख एक सर्वव्यापक रोग है हर बंदा दुखी है फिर ये सुख कितों मिले। दुनिया सुख मंगदी जरूर है पर जितों सुख असी भालन जाने दरअसल उहदे विच सुख है नहीं। गुरु ग्रंथ साहिब दी बाणी विचों कुछ प्रमाण ने असी सोचने हाँ कि शायद मेरे घर के अंदर सोहना मकान मेरा बन जाए तो मैं सुखी हो जावांगा मेरे बस्त्र चंगे होण मैं सुखी होवांगा मेरे घर के अंदर सोहने खाण वाले पदार्थ होण ते मैं सुखी होवांगा। सच्चे पातशाह जी कहिंदे ने नहीं
ਜਿਨ੍ਹਾਂ ਵਿੱਚੋਂ ਅਸੀਂ ਸੁੱਖ ਭਾਲਣ ਜਾਂਦੇ ਹਾਂ। ਮੈਂ ਇਹਦੇ ਤਿੰਨ ਕਿੱਸੇ ਕੀਤੇ ਨੇ। ਪਹਿਲੇ ਪ੍ਰਮਾਣ ਦਿੱਤੇ ਨੇ ਦੁੱਖ ਸਰਬ ਵਿਆਪਕ ਹੈ। ਦੂਜੀ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿੱਥੋਂ ਅਸੀਂ ਸੁੱਖ ਭਾਲਣਾ ਚਾਹੁੰਦੇ ਹਾਂ, ਜਿਹਨੂੰ ਅਸੀਂ ਸੁੱਖ ਸਮਝੀ ਬੈਠੇ ਹਾਂ, ਗੁਰਮਤ ਦੀ ਨਜ਼ਰ ਵਿੱਚ, ਰੱਬ ਦੇ ਪਿਆਰਿਆਂ ਦੀ ਨਜ਼ਰ ਵਿੱਚ ਉਹ ਅੰਦਰ ਦਾ ਸੁੱਖ ਨਹੀਂ। ਤੀਸਰੀ ਬੇਨਤੀ ਕਰਨੀ ਹੈ ਕਿ ਅਸਲੀ ਸੁੱਖ ਹੈ ਕੀ। ਹਜ਼ੂਰ ਦਾ ਅਸੀਂ ਬਚਨ ਇੱਕ ਪੜ੍ਹਦੇ ਹਾਂ, ਗੁਰੂ ਅਰਜਨ ਦੇਵ ਜੀ ਦਾ ਬਚਨ ਹੈ। ਕਿਰਪਾਲੂ ਦਾਤਾ ਜੀ ਨੇ ਮਿਹਰ ਕੀਤੀ, ਕਹਿਣ ਲੱਗੇ ਹੁਣ ਮੈਂ ਉਹ ਸੁੱਖ ਗਿਣਾਂਗਾ। ਅਤੇ ਦੇਖੋ ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ, ਇਹ ਸਾਰੇ ਸੁੱਖ ਨੇ। ਜੈਤ ਸਰੀ ਕੀ ਵਾਰ ਦੀ ਪੌੜੀ ਹੈ। ਸੁੰਦਰ ਸੇਜ, ਇੱਕ ਆਦਮੀ ਦੇ ਘਰ ਦੇ ਅੰਦਰ ਉਹਦੀ ਸੇਜ ਵੀ ਅੱਤ ਦੀ ਸੁੰਦਰ ਹੈ। ਕਹਿਣ ਤੋਂ ਮੁਰਾਦ ਉਹਦਾ ਜੀਵਨ ਸਾਥੀ ਲਾਇਕ ਹੈ। ਰੰਗ ਰੂਪ ਸੁੰਦਰਤਾ ਕਰਕੇ ਵੀ ਉਸ ਦਾ ਪ੍ਰਭਾਵ ਹੈ। ਅਨੇਕ ਸੁੱਖ, ਹੁਣ ਅਨੇਕ ਸੁੱਖ ਦੇ ਅਰਥ ਜਦੋਂ ਕਰਨੇ ਹੋਣਗੇ ਤਾਂ ਇਹਦੇ ਅਰਥ ਅਸੀਂ ਕਰਾਂਗੇ। ਅਨੇਕ ਸੁੱਖ ਦਾ ਅਰਥ ਉਹਦੇ ਘਰ ਨੌਕਰ ਵੀ ਨੇ, ਉਹਦੇ ਕੱਪੜੇ ਧੋਣ ਵਾਲੇ ਨੌਕਰ ਨੇ, ਉਹਦੇ ਘਰ ਝਾੜੂ ਮਾਰਨ ਵਾਲੇ ਨੌਕਰ ਨੇ, ਉਹਦੇ ਘਰ ਦੇ ਅੰਦਰ ਅਸਵਾਰੀਆਂ ਨੂੰ ਤਿਆਰ ਕਰਨ ਵਾਲੇ ਨੌਕਰ ਨੇ, ਉਹਦੇ ਬੱਚਿਆਂ ਨੂੰ ਕੁੱਛੜ ਚੋਕੇ ਖਿਡਾਉਣ ਵਾਲੇ ਨੌਕਰ ਨੇ, ਉਹਦੇ ਘਰ ਦੇ ਅੰਦਰ ਅਨੇਕਾਂ ਸੁੱਖ ਨੇ। ਅਨੇਕ ਸੁੱਖ ਦਾ ਅਰਥ ਇਹ ਹੈ ਕਿ ਜੇ ਗਰਮੀ ਆਵੇ ਉਹਦੇ ਕੋਲ ਇੰਨਾ ਸੁੱਖ ਹੈ, ਉਹ ਗਰਮੀ ਦੇ ਵਿੱਚ ਉਹਨੂੰ ਠੰਡ ਹੈ, ਉਹਦੇ ਕੋਲ ਏਸੀ ਹੈ। ਸਰਦੀ ਆਵੇ ਉਹਦੇ ਕੋਲ ਗਰਮੈਸ਼ ਦੇ ਸਾਧਨ ਨੇ। ਹਰ ਤਰ੍ਹਾਂ ਦਾ ਸੁੱਖ, ਅਨੇਕ ਸੁੱਖ ਉਹਦੇ ਘਰ ਵਿੱਚ ਨੇ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਇਹ ਸੁੱਖ ਹੀ ਅੰਦਰ ਦਾ ਸੁੱਖ ਹੈ। ਇਹ ਸਹੂਲਤ ਹੋ ਸਕਦੀ ਹੈ ਪਰ ਪੀਸ ਆਫ ਮਾਇੰਡ ਨਹੀਂ ਹੋਵੇਗਾ, ਆਤਮਾ ਦੀ ਸ਼ਾਂਤੀ ਅੰਦਰ ਦਾ ਸੁੱਖ ਨਹੀਂ। ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਪੂਰੇ, ਸੇਜ ਵੀ ਸੋਹਣੀ ਅਨੇਕਾਂ ਸੁੱਖ ਵੀ, ਅਤੇ ਕਿਹੜਾ ਰਸ ਹੈ ਜਿਹੜਾ ਰਸ ਉਹ ਬੰਦਾ ਨਹੀਂ ਭੋਗਦਾ ਪਿਆ। ਹਰ ਤਰ੍ਹਾਂ ਦਾ ਰਸ ਉਹ ਭੋਗਦਾ ਅਤੇ ਹਰ ਰਸ ਉਹਦੇ ਘਰ ਵਿੱਚ ਹੈ। ਸੁੰਦਰ ਸੇਜ ਅਨੇਕ ਸੁੱਖ ਰਸ ਭੋਗਣ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਉਹਦੇ ਘਰ ਦੇ ਅੰਦਰ ਸੋਨਾ ਹੈ, ਉਸ ਦੇ ਘਰ ਅੰਦਰ ਚੰਦਨ ਦਾ ਲੇਪਣ ਹੋਇਆ ਹੈ, ਉਸ ਦੇ ਘਰ ਅੰਦਰ ਹੀਰੇ ਮੋਤੀ ਜੜੇ ਨੇ। ਸਾਹਿਬ ਕਿਰਪਾਲੂ ਜੀ ਕਹਿ ਰਹੇ ਨੇ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ, ਜੋ ਉਹਦੇ ਮਨ ਵਿੱਚ ਆਉਂਦਾ ਉਹਨੂੰ ਮਿਲਦਾ ਹੈ। ਹੁਣ ਅਸੀਂ ਕਹਾਂਗੇ ਬੰਦਾ ਸਵਰਗ ਵਿੱਚ ਰਹਿੰਦਾ ਪਿਆ ਨਾ, ਵੀ ਏਡਾ ਵੱਡਾ ਸੁੱਖ ਮਨ ਇੱਛੇ ਸੁਖ ਮਾਣਦਾ, ਜੋ ਕੁਝ ਇਹਨੂੰ ਚਾਹੀਦਾ ਮਨ ਵਿੱਚ ਫੁਰਨਾ ਬਣਦਾ, ਸੁੱਖ ਪਹਿਲਾਂ ਆ ਜਾਂਦਾ। ਮਨ ਇੱਛੇ ਸੁਖ ਮਾਣਦਾ ਕਿਛ ਨਾਹੇ ਵਸੂਰੇ, ਉਹਨੂੰ ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ, ਰੋਟੀ ਦਾ ਫਿਕਰ ਨਹੀਂ, ਕਮਾਈ ਦਾ ਫਿਕਰ ਨਹੀਂ, ਉਹਦਾ ਸਿਗਨੇਚਰ ਚੱਲਦਾ ਅਤੇ ਲੱਖਾਂ ਰੁਪਈਏ ਨੌਕਰ ਬੈਂਕ ਵਿੱਚੋਂ ਕਢਾ ਕੇ ਲੈ ਆਉਂਦਾ। ਪਰ ਮੇਰੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਤੂੰ ਇਹਨੂੰ ਸੁਖੀ ਸਮਝੀ ਬੈਠਾ, ਇਹ ਬੜਾ ਸੁਖੀ ਹੈ। ਸਤਿਗੁਰੂ ਕਹਿੰਦੇ ਨੇ ਜੇ ਇਹਨੇ ਸੁੱਖ ਲੈ ਕੇ ਇਹਨੂੰ ਵਾਹਿਗੁਰੂ ਚੇਤੇ ਨਹੀਂ, ਬਸ ਚੇਤੇ ਰੱਖੀ ਇੱਕ ਗੰਦਗੀ ਦਾ ਕੀੜਾ, ਗੰਦ ਭੋਗਦਾ ਪਿਆ ਅਤੇ ਗੰਦਗੀ ਵਿੱਚ ਖਤਮ ਹੋ ਜਾਏਗਾ। ਇਹ ਸੁੱਖ ਨਹੀਂ, ਇਹ ਕੀ ਆਤਮਿਕ ਸੁੱਖ ਹੈ? ਬਿਲਕੁਲ ਨਹੀਂ। ਮੈਂ ਇੱਕ ਦਿਨ ਅਰਜ਼ ਕੀਤੀ ਸੀ ਕਿ ਰਾਜੇ ਦੀ ਸੇਜ਼ ਮਾਲਣ ਰੋਜ਼ ਆ ਕੇ ਨਵੇਂ ਫੁੱਲ ਉਹ ਸੇਜ ਉੱਤੇ ਵਿਛਾ ਕੇ ਜਾਂਦੀ ਸੀ। ਰਾਜੇ ਦੀ ਸੇਜ਼ ਵਿਛਾਣੀ, ਉਹਨੇ ਸੋਹਣੇ ਕੱਪੜੇ ਰਾਜੇ ਦੀ ਸੇਜ਼ 'ਤੇ ਸੋਹਣੀਆਂ ਚਾਦਰਾਂ ਵਿਛਾਣੀਆਂ, ਅਤੇ ਉਹਨੂੰ ਹੁਕਮ ਸੀ ਕਿ ਰਾਜੇ ਦੀ ਸੇਜ਼ ਉੱਤੇ ਸੋਹਣੇ ਖਿੜੇ ਹੋਏ ਫੁੱਲਾਂ ਦੀਆਂ ਪੱਤੀਆਂ ਲਿਆ ਕੇ, ਵੱਖ ਵੱਖ ਰੰਗਾਂ ਦੀਆਂ ਪੱਤੀਆਂ ਉਹਨੇ ਉਹਦੀ ਸੇਜ਼ ਦੇ ਉੱਤੇ ਬਖੇਰ ਕੇ ਜਾਣੀਆਂ। ਅੱਜ ਮਾਲਣ ਬਾਗ ਵਿੱਚ ਗਈ ਅਤੇ ਰਾਜੇ ਦੇ ਪਲੰਗ ਨੂੰ ਸ਼ਿੰਗਾਰਨਾ ਚਾਹੁੰਦੀ ਸੀ, ਰਾਜੇ ਦੇ ਪਲੰਗ ਉੱਤੇ ਉਹ ਫੁੱਲਾਂ ਦੀ ਸੇਜ਼ ਸਜਾਉਣੀ ਚਾਹੁੰਦੀ ਸੀ। ਉਹਨੇ ਫੁੱਲ ਖਿੜੇ ਹੋਏ ਤੋੜੇ, ਉਹਨਾਂ ਫੁੱਲਾਂ ਨੂੰ ਤੋੜਨ ਤੋਂ ਬਾਅਦ ਉਹਨੇ ਪੰਖੁੜੀਆਂ ਵੱਖ ਕੀਤੀਆਂ ਅਤੇ ਰਾਜੇ ਦੇ ਪਲੰਗ ਦੇ ਉੱਪਰ ਉਹ ਬੜੀ ਸੋਹਣੀ ਆਪਣੇ ਵੱਲੋਂ ਮਾਨੋ ਡਿਜ਼ਾਈਨ ਬਣਾ ਬਣਾ ਕੇ ਉਹਦੇ ਫੁੱਲਾਂ ਦੀ ਸੇਜ ਸਵਾਰਨ ਲੱਗੀ। ਸਵਾਰਦਿਆਂ ਮਨ 'ਚ ਇਹੀ ਖਿਆਲ ਆ ਗਿਆ, ਮਨਾ ਚਿੱਤ 'ਚ ਇਹੀ ਖਿਆਲ ਆ ਗਿਆ ਕਿ ਆਖਰ ਤੂੰ ਰੋਜ਼ ਸੇਜ ਸ਼ਿੰਗਾਰਨੀ ਹੈ, ਫੁੱਲਾਂ ਦੀਆਂ ਪੰਖੁੜੀਆਂ ਨਾਲ ਇਹਦੀ ਸੇਜ ਨੂੰ ਸਵਾਰਨੀ ਹੈ। ਕਮਲੀਏ ਤੂੰ ਦੋ ਘੜੀਏ ਦੇ ਉੱਤੇ ਲੰਮੀ ਪੈ ਕੇ ਦੇਖ, ਇਹਦੇ ਵਿੱਚ ਸੁੱਖ ਕੀ ਹੈ? ਉਸ ਦਿਨ ਉਹਨੇ ਸੇਜ ਸ਼ਿੰਗਾਰੀ, ਫੁੱਲ ਉਹਦੇ 'ਤੇ ਬਖੇਰੇ, ਅਤੇ ਮਾਲਣ ਵਿਚਾਰੀ ਨੌਕਰਾਣੀ ਫੁੱਲਾਂ ਦੀ ਸੇਜ ਦੇ ਉੱਪਰ ਉਸ ਸੁੱਖ ਨੂੰ ਮਾਨਣ ਲਈ ਲੇਟ ਗਈ।
इतनी देर नू अचनचेत राजे ने किवाड़ खोलिया, अपने बेडरूम विच ओ आया, उस गोली नू उस मालण नू अपनी सेज ते लेटियां हुई देख के उसने खंटर चुकिया, यूं कह लै कोड़े मारने शुरू किते। उस मालण दे उत्ते खंटर नालों ने वार किते, जदो दो चार उहदे पिंडे ते पै, पहला उच्ची सारी रो पई, हाथ जोड़ के कह लगी परजा पालक मही पालक अन्न दाता, मेरे तो गुस्ताखी होगी, मैं भुल गई, मैनू खिमा कर दे, मैनू बख्श दे। पता नहीं की होया, इको दम हथ जोड़दी कोई तरले लेंदी कोई उच्ची उच्ची खिड़ खड़ा के खसन लग पई। मालण बहुत हसी, बहुत ज्यादा हसी। उहदे खसन दी देर सी कि राजे ने अपने खत दा जिहड़ा खंटर सी उहनू जमीन ते रख दिता, ते मालण नू कहन लगा भी मैनू एक गल दस, पहली गल तू इस सेज ते क्यों लम्मी पई, दूसरी गल मैं तेनू मारिया ते तू पहला उच्ची उच्ची रोई ते परत के खिड़ खड़ा के हस पई, ये तीन गल्लां मैनू समझ नहीं पईआं, मैनू इहदा उत्तर दे। मालण गंभीरता विच किसे डूंघे समुंदर विच डुब गई, कहन लगी राजन सच जानी तेरी रोज सेज शिंगार दी सां, फुल तोड़ के कोमल पंखड़ियां तेरे सौण वास्ते सेज उत्ते विछांदी सां, पता नहीं अज किसे अंदर दे कोने विचों ख्याल उपजाया कि रोज तू सेज शिंगार नहीं है, अज तू दो घड़ियां इहदी सेज ते लेट के ता देख, तू कली शिंगारन जोगी है, इस फुलां दी सेज विच किन्ना कु सुख होवेगा। कहन लगी उस सुख नू मानन वास्ते मैं तेरी इस बिछाई कोई फुलां दी सेज उपर लेट गई, दूसरा तू पुछया रोई क्यों ते खसी क्यों, कहन लगी मैनू मार पई, पिंडे उत्ते खंटर दी चोट पई, तू कोरड़े मारे ते मैं उच्ची उच्ची अपने तन दी चीसा पीड़ा लैके रोई, ते जे तू पुछया ना खसी क्यों में, ते मैं इस करके असियां चलिए, तू ता सिर्फ एक पांच मिनट एदी सेज ते लम्मी पई है, एहो जा सुख भोगया पांच मिनट पई है, ते तेनू इन्ने कोरड़े पांच मिनट दी सजा मिल गई, मैं ता असियां राजा तेनू ता कई साल हो गए ने सुख भोगदिया, तेरे नाल की बीतेगी, फिर समझियो मैं ता पांच मिनट सिर्फ सेज ते पई, आ दुख मेरे पल्ले पै गया, वो तू ता कई सालां दा सेजा भोगना पे, तेरा की बनेगा। ते मेरे गुरु अर्जुन देव उत्तर पै देंदे ने, सुंदर सेज अनेक सुख रस भोगण पूरे, ग्रह सोयन चंदन सुगंध लाए मोती घीरे, मन इच्छे सुख मान दा किछ नाए वसूरे, सेवणियां सेजां ते सौण वालिया सो प्रभ चेतना आवी, बिष्टा के कीरे जे सुख चाहना, बिन हर नाम ना शांत होए, नाम तो बिना सुख नहीं, बिन हर नाम ना शांत होए, कित बिद मन धीरे, मन नू धीरज किवें मिलेगा, कि इहदे विच सुख है प्यारिओ नहीं, सहूलतां जरूर ने पर अंदर दा सुख नहीं। मैं बेनती एक होर करदा जावां, जदों बाबा जी दे शब्द पढ़ने आ ना, ते अज दे समाज दे ढांचे नू देखने आ, असी सोचने आ शायद इहदे विच सुख है। हजूर दा एक बचन आउंदा है, चोवा चंदन अंक चढ़ावूं, सच्चे पातशाह जी पाठ पटंबर पैर खंडावूं, अपने आप नूं संबोधन करदे ने। हुण अज दा समाज जे दे अर्थ करने हुण गुरु ग्रंथ साहिब दी बाणी दे, ते मैं हर वार बेनती करना हुन्ना कि बाणी नूं तुसीं केवल मध्यकाली रचना ना समझो, इस गल नूं थोड़ा जिहा आप समझोगे, मध्यकाली रचना इह पढ़िया लिखिया दे शब्दां विच कि मध्य युग दी रचना नहीं, केवल यह ठीक है कि गुरबाणी मध्य युग विच भगतां ने गुरु साहिबाना ने संतां महापुरशां ने बचन उचारण किए, पर मध्य युग की यह उचारण की कोई बाणी यह आदि सच है, यह मध्य युग तो पहलां दा सच है, यह वह आदि सच है, तो केवल इस रचना नू इस बाणी नू इस इलहाम नू
इस शब्द नूं सिर्फ ये ना समझियो कि बाबा फरीद 1171 तो लैके ते गुरु गोबिंद सिंह जी ने 1708 विच गुरता गद्दी दित्ती, 1171 ते 1708 दा ही केवल ये ज्ञान है। नहीं, ये केवल मध्य युग की रचना तक सीमित नहीं, जितनी देर तक यह धरती का टुकड़ा रहेगा, मैं गुरु ते भरोसा करके कहना ये गुरु का शब्द हर वेले साड़ी अगवाई करता रहेगा। कि जेडे बचने मझ युग कहे वो अज सच नहीं। हजूर कहते ने चौवां चंदन अंक चढ़ावूं। हुण असीं देखने हां कि अपने शरीर उत्ते उदो चौवां चंदन लाया जांदा सी ना, कि उदो अतर फलेल अज दी तरह नहीं सन। अज तां प्रोफेशनल काम बन गया ना, जिसने अपने रूप नूं शिंगारना है वक् वक् थावां ते दुकानां खुलियां ने। मैनूं खिमा करियो, इस हकीकत तो जाणू होइए, अपने तन की चमड़ी नूं खुरच खुरच के शिंगारन दे लई, इस करके कि लोकां विच मैं बड़ा सोहना लगा। शेख सादी ने एक गल कही सी, वो कहिंदा माई तुरी जांदी है, अतर फलेलां लाइया, चौवां चंदन लाया, यतन किया अपने केसां दा रंग भी चेंज कर दिया, ते हस के कहन लगा माई ये ठीक है, अतर फलेलां तेरे कपड़े विचों महकां छड्डन गए, पर तू एक गल चेते रखी, चमड़ी नूं तू खुरच सकदी है, केसां दे रंग बदल सकनी है, ते कई कई लोकी रंग करदे पए ने, हुण ते अखां दे रंग भी चेंज लोग करन लग पए। हे मेरे सच्चे पातशाह, तुसी बाणी विच सदियां पहलां गल कह के गए कि लोको इस चमड़ी दे सुख विचों अंदर दा सुख नहीं जे, फिर भटकदे ने। वालां दे कई रंग, अखां दे कई रंग, वह कहन लगा माई तू अपने वालां दा रंग चेंज कर लेंगी, चमड़ी नूं खुरच लेंगी, पर जेड़ी तेरी रीढ़ दी खड्डी विच कुब पै गया, ये किते तू सिद्धा करा के लिया है? इस कुब नूं कौन सिद्धियां करेगा जी, वो तेरा सुहापन की करेगा? गुरु जी ने कहा लोग चौवां चंदन अंक, अंक दा अखरी अर्थ इत्थे करांगे अंग, अंक दा अर्थ गोदी नहीं करांगे, अंक दा अर्थ अंग करांगे। चौवां चंदन अपने अंगां ते लाया, नौवां ते लाया, सिर मूँह ते लाया, पाट पटंबर सोहने कपड़े पाले, रेशम दे बस्तर पाले। मैं सिर्फ इस विषय ते टुकिया वा कि सब सुखदाता राम है। प्यारिओ, बाहर दीआं सहूलतां विचों ठीक है इंद्रियां दा रस मिल जाएगा, पर आत्मा दा सुख केवल नाम विच है। अगे मैं बेनती करांगा कि अटारियां वाले दुखी दिसणगे, ते कखां दी कुल्ली विच रहण वाला सुख मानदा होवेगा, उहदे कोल किहड़ा सुख है? हजूर कह रहे ने चौवां चंदन अंक चढ़ावूं, पाट पटंबर पैर हंडावूं, सोहने कपड़े तन दे उत्ते पाए, पर सच्चे पातशाह कहिंदे ने बिन हर नाम कहां सुख पावूं, क्योंकि हजूर कह रहे ने सब सुख दाता राम है, बिन हर नाम कहां सुख पावूं, क्या पहरूं क्या ओढ़ दिखावूं, बिन जगदीश कहां सुख पावूं। अगला बचन कानी कुंडल गल मोतियन की माला। हे सच्चे पातशाह, तुसी तां सदियां मुद्दतां पहलां सानूं समझा के गए, पर बंदा अजे भी इसे पासे रुड़िया जांदा है। कानी कुंडल, कन्नां दे विच वड्डे वड्डे कुंडल वाले पाए, गल मोतियन की माला, गलां दे विच सुचे मोतियां दी माला पाली, लाल निहाली, जिस बिस्तरे ते सोणा निहाली दा अर्थ तुलाई करांगे ना, सोहणियां लाल तुलाइयां विछा दित्तियां, सेज विछा दित्ती, फूल गुलाला सोहणे सोहणे खिड़े होए फुल उह लाल तुलाई उत्ते विछा दित्ते। ते मेरे गुरु नानक दी जोत कह रही है बिन जगदीश कहां सुख पाला, वह भलिया किधर तुरिया फिरना, सतनाम वाहगुरु तो बिना अंदर दा सुख नहीं। हजूर कृपालू जी ने पहली बख्शिश में जड़ी जड़ी अर्ज की कि असी दुख सर्ब व्यापक है, जिथों सुख पालन चले हाँ उत्थे सुख नहीं। हजूर ने तो इतों तक कह कह लगे कबीर कंचन के कुंडल बने, ऊपर लाल जड़ाओ दिस हैं दादे कान ज्यों, जिन मुख नाही नाओ। गुरु अर्जुन साहब कहते ने बसंत स्वर्ग लोक है, जित ते पृथ्वी नव खंडन है, बिसरंत हर गोपाल है,
ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ, ਕੌਤਕ ਕੋੜ ਤਮਾਸ਼ਿਆਂ ਚਿੱਤ ਨਾ ਆਪ ਸੁਣਾਊ, ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਂ। ਹੁਣ ਇੱਥੋਂ ਤੱਕ ਤਾਂ ਅਸੀਂ ਕਹਾਂਗੇ ਸਾਨੂੰ ਸਭ ਨੂੰ ਪਤਾ ਸੁੱਖ ਕਿੱਥੋਂ ਮਿਲੇਗਾ, ਕਿਹੜੀ ਥਾਂ ਤੋਂ ਅੰਦਰ ਦਾ ਸੁੱਖ ਮਿਲੇਗਾ। ਪਹਿਲੀ ਗੱਲ ਕਿ ਅੰਦਰ ਦੇ ਸੁੱਖ ਦੇ ਟੰਡਾਊ ਬਹੁਤ ਘੱਟ ਲੋਕ ਮਿਲਣਗੇ ਜਿਹੜੇ ਚਾਹਣਗੇ ਸਾਨੂੰ ਅੰਦਰ ਦਾ ਸੁੱਖ ਮਿਲ ਜਾਏ। ਨਹੀਂ ਪਿਆਰਿਓ, ਅਸੀਂ ਰੱਬ ਕੋਲੋਂ ਜਾ ਕੇ ਵੀ ਬਾਹਰ ਦੀਆਂ ਸਹੂਲਤਾਂ ਮੰਗਦੇ ਹਾਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੇ ਅੰਦਰ ਦਾ ਸੁੱਖ ਭਾਲਣਾ ਹੈ ਨਾ ਤਾਂ ਇੱਕ ਕੰਮ ਕਰਿਆ ਕਰ, ਤੈਨੂੰ ਤਨ ਵਿੱਚੋਂ ਕਲੇਸ਼ ਮੁੱਕ ਜਾਣਗੇ, ਸੁੱਖ ਮਿਲੇਗਾ। ਸਿਮਰੋ ਸਿਮਰ ਸਿਮਰ ਸੁੱਖ ਪਾਵੋ। ਗੁਰੂ ਅਰਜੁਨ ਸਾਹਿਬ ਜੀ ਕਹਿੰਦੇ ਨੇ ਮੈਂ ਉਸ ਪਰਮਾਤਮਾ ਨੂੰ ਸਿਮਰਨਾ ਵਾਂ, ਉਹਨਾਂ ਦਾ ਆਪਣਾ ਨਿੱਜੀ ਤਜ਼ਰਬਾ ਹੈ, ਉਸ ਵਾਹਿਗੁਰੂ ਜੀ ਦੇ ਨਾਮ ਨੂੰ ਮੈਂ ਸਿਮਰਨਾ ਵਾਂ। ਸਿਮਰੋ ਸਿਮਰ ਸਿਮਰ ਸੁੱਖ ਪਾਵੋ, ਕੱਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਸੰਪਰ ਏਕੈ, ਨਾਮ ਜਪਤ ਆਗੰਤ ਅਨੇਕੈ, ਵੇਦ ਪੁਰਾਣ ਸਿਮਰਤ ਸੁਧਾਖਰ, ਕਿਨੇ ਰਾਮ ਨਾਮ ਇੱਕ ਆਖਰ, ਕਿਨਕਾ ਏਕ ਜਿਸ ਜੀਵ ਬਸਾਵੈ, ਤਾਂ ਕਿ ਮਹਿਮਾ ਗਨੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਏ ਉਧਾਰੋ। ਮਹਾਰਾਜ ਕਿੱਥੋਂ ਸੁੱਖ, ਕਹਿਣ ਲੱਗੇ ਸੁੱਖ ਮਨੀ ਸੁੱਖ ਕਿੱਥੋਂ ਸੁੱਖ ਮਿਲੇਗਾ, ਸਭ ਸੁਖਦਾਤਾ ਰਾਮ ਕੈ ਦੂਸਰ ਨਾਹਿਨ ਕੋਏ, ਸੁੱਖ ਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ। ਜੇ ਵਾਹਿਗੁਰੂ ਜੀ ਦਾ ਸੁੱਖ ਭਾਲਣਾ ਚਾਹੁੰਦਾ ਅੰਦਰ ਦਾ, ਹੁਣ ਇਹ ਤਾਂ ਸੁੱਖ ਮਨੀ ਸੁਖਮਨੀ ਸਾਹਿਬ ਬਾਣੀ ਹੈ ਨਾ, ਅਤੇ ਅਸੀਂ ਪੜ੍ਹਦੇ ਹਾਂ ਅਤੇ ਅੰਦਰ ਨੂੰ ਸੁੱਖ ਮਿਲਦਾ। ਪਿਆਰਿਓ ਦੇਖੋ, ਭਾਗਾਂ ਵਾਲੇ ਨੇ ਉਹ ਜਿਹੜੇ ਗੁਰਮੁਖ ਪਿਆਰੇ ਰੋਜ਼ ਮੇਰੇ ਗੁਰੂ ਅਰਜੁਨ ਦੇਵ ਜੀ ਨਾਲ ਗੱਲਾਂ ਕਰਦੇ, ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ। ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਡਾ ਵੀ ਨੇਮ ਰੋਜ਼ ਦਾ ਤੂੰ ਬਣਾ ਦੇ। ਸੁਖਮਨੀ ਦੇ ਅਰਥ ਕੀ ਨੇ, ਭਾਵੇਂ ਅਸੀਂ ਇਹ ਵੀ ਅਰਥ ਕਰ ਦਿੰਦੇ ਹਾਂ। ਸੁਖਮਨੀ ਕਹਿੰਦੇ ਆ ਬਾਣੀ ਦਾ ਸਰਲੇਖ ਹੈ। ਕੁਝ ਇਹ ਵੀ ਅਰਥ ਗੁਰਮੁਖ ਕਰਦੇ ਨੇ, ਸੁਖਮਨੀ ਮਨੀ ਦਾ ਅਰਥ ਧਨ ਵਾਲੇ ਪਾਸੇ ਲੈ ਜਾਂਦੇ, ਸੁੱਖਾਂ ਦੀ ਮਣੀ, ਇਹਦਾ ਮਣੀ ਦਾ ਅਰਥ ਮਨੀ ਵੀ ਕੀਤਾ ਜਾਂਦਾ, ਜਿਵੇਂ ਨਾਗਮਣੀ ਸੁੱਖਾਂ ਦੀ ਮਣੀ। ਪਰ ਗੁਰਮੁਖ ਪਿਆਰੇ ਭਾਈ ਵੀਰ ਸਿੰਘ ਇਹਦੇ ਜਦੋਂ ਅਰਥ ਕਰਦੇ ਸਨ, ਇਹਦਾ ਸੰਧੀ ਛੇਦ ਕਰਦੇ ਸਨ ਤਿੰਨ ਹਿੱਸਿਆਂ ਵਿੱਚ, ਸੁੱਖ ਮਨ ਈ, ਸੁੱਖ ਮਨ ਈ, ਮਨ ਨੂੰ ਸੁੱਖ ਦੇਣ ਵਾਲੀ ਗੁਰੂ ਕੀ ਬਾਣੀ, ਮਨ ਨੂੰ ਸੁੱਖ ਦੇਣ ਵਾਲੇ ਗੁਰੂ ਕੇ ਬਚਨ, ਸੁੱਖ ਮਨ ਈ। ਅਤੇ ਫਿਰ ਉਹ ਗੁਰਮੁਖ ਇੱਕ ਬਚਨ ਕਹਿੰਦੇ ਸਨ, ਅਸੀਂ ਨਿਤਨੇਮ ਸਾਰਿਆਂ ਕਰਨਾ, ਜੋ ਸਾਡਾ ਪੰਥਕ ਮਰਿਆਦਾ ਹੈ, ਜਮਾਤੀ ਮਰਿਆਦਾ ਹੈ। ਉਸ ਤੋਂ ਇਲਾਵਾ ਕਈ ਵਾਰੀ ਅਸੀਂ ਕਹਿੰਦੇ ਹਾਂ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਸਾਡੇ ਕੋਲ ਸਮਾਂ ਇਤਨਾ ਨਹੀਂ। ਵੈਸੇ ਤਾਂ ਜਿਸ ਗੁਰਮੁਖ ਦਾ ਪਾਠ ਚਲੰਤ ਹੈ, ਸ਼ੁੱਧ ਪਾਠ ਕਰਦਾ ਹੈ, ਤਕਰੀਬਨ 35 ਕੁ ਮਿੰਟ, 10 ਮਿੰਟ ਹੋਰ ਲਾ ਲਓ, 45 ਕੁ ਮਿੰਟ 'ਚ ਪਾਠ ਬੜੇ ਸਹਿਜੇ ਨਾਲ ਕਰ ਲੈਂਦਾ। ਜਿਹੜਾ ਗੁਟਕੇ ਤੋਂ ਦੇਖ ਕੇ ਸੁਰਤ ਨਾਲ ਕਰਦਾ, 25 ਮਿੰਟ ਵਿੱਚ ਵਿੱਚ ਹੋ ਸਕਦਾ। ਅਤੇ ਖਿਮਾ ਕਰਿਓ, ਐਸੇ ਐਸੇ ਰੱਬ ਦੇ ਗੁਰਮੁਖ ਪਿਆਰੇ ਨੇ ਜਿਹੜੇ 12-15 ਮਿੰਟਾਂ ਵਿੱਚ ਵੀ ਸੁਖਮਨੀ ਸਾਹਿਬ ਪੜ੍ਹ ਸਕਦੇ ਨੇ, ਕਿਉਂਕਿ ਸੁਰਤ ਬਹੁਤ ਤੇਜ਼ ਹੈ। ਸੁਰਤ ਟਿਕੀ ਹੋਵੇ ਸਹੀ, 3 ਮਿੰਟ ਵਿੱਚ ਜਪਜੀ ਸਾਹਿਬ ਦਾ ਪਾਠ ਕਰਨ ਵਾਲੇ 20 ਸੱਜਣ ਮਿਲਣਗੇ। ਤੁਸੀਂ ਕਹੋਗੇ ਭੱਜ ਗਏ, ਕੁਦਮ ਨਹੀਂ, ਕਿਉਂਕਿ ਸੁਰਤ ਵਿੱਚ ਜਦੋਂ ਇਕਾਗਰਤਾ ਆਉਂਦੀ, ਇਕਾਗਰਤਾ ਵਿੱਚ ਇੰਨਾ ਕੁ ਬਲ ਆ ਜਾਂਦਾ, ਇੰਨੀ ਕੁ ਸ਼ਕਤੀ ਆਉਂਦੀ। ਇਹੀ ਕਾਰਨ ਕਿ ਬਾਬੇ ਕਬੀਰ ਨੇ ਸੁਰਤ ਨੂੰ ਤੋਪ ਨਾਲ ਤੁਲਨਾ ਦਿੱਤੀ, ਮਜ਼ਾਇਲ ਨਾਲ ਤੁਲਨਾ ਦਿੱਤੀ, ਕਿ ਮਜ਼ਾਇਲ ਜਿਹੜੀ ਹੈ ਨਾ, ਉਹ ਜੇ ਚੱਲੇ ਤਾਂ ਉਹਦੀ ਲਿਮਿਟ ਹੈ। ਅੱਜ ਤੀਕਰਾਂ ਬੰਦੇ ਨੇ ਜਿਤਨੀਆਂ ਵੀ ਮਜ਼ਾਇਲਾਂ ਬਣਾਈਆਂ ਨੇ, ਉਹਦੀ ਲਿਮਿਟ ਇਹ 2000 ਮੀਲ ਤੱਕ ਜਾਏਗੀ, ਇਹ 10000 ਮੀਲ ਤੱਕ ਮੰਨ ਲਓ ਚਲੀ ਜਾਏਗੀ। ਪਰ ਚੇਤੇ ਰੱਖੋ, ਸੁਰਤ ਇੱਕ ਉਹ ਤੋਪ ਹੈ ਜਿਹੜੀ ਇਸ ਧਰਾਤਲ 'ਤੇ ਟਿਕੀ ਹੋਈ, ਕਰੋੜਾਂ ਜਨਮਾਂ ਦਾ ਜਿਹੜਾ ਫਾਸਲਾ ਰੱਬ ਤੋਂ ਪੈ ਗਿਆ,
ਇੱਕੋ ਗਿਆਨ ਦੇ ਗੋਲੇ ਨਾਲ ਰੱਬ ਦੇ ਘਰ ਤੱਕ ਪਹੁੰਚ ਸਕਦੀ ਹੈ। ਸੁਰਤ ਕੋਲ ਇੰਨੀ ਤਾਕਤ ਹੈ, ਇੰਨੀ ਸਮਰੱਥਾ ਹੈ। ਖੈਰ, ਅਸੀਂ ਕਹਿੰਦੇ ਹਾਂ ਵੀ ਪਾਠ ਨਹੀਂ ਹੋ ਸਕਦਾ, ਘਰਾਂ ਵਿੱਚ ਬੈਠੇ ਵੀ ਸੱਜਣ ਸੁਣਦੇ ਹੋਣਗੇ। ਪਿਆਰਿਓ, ਦੇਖੋ ਇੱਕ ਬਚਨ ਕਹਿੰਦੇ ਹੁੰਦੇ ਸਨ ਗੁਰਮੁਖ ਪਿਆਰੇ ਭਾਈ ਸਾਹਿਬ ਹੋਣੀ, ਉਹ ਕਹਿੰਦੇ ਨੇ ਕਿ ਜੇ ਤੂੰ ਰੋਜ਼ ਪਾਠ ਨਹੀਂ ਕਰ ਸਕਦਾ ਤਾਂ ਦੋ ਅਸ਼ਟਪਦੀਆਂ ਤੇਰੇ ਤੋਂ ਰੋਜ਼ ਨਹੀਂ ਟੇਕ ਕੇ ਹੁੰਦੀਆਂ। ਜੇ ਤੂੰ 6 ਅਸ਼ਟਪਦੀਆਂ ਰੋਜ਼ ਕਰ ਲੈ, 4 ਅਸ਼ਟਪਦੀਆਂ ਕਰ ਲੈ, ਉਹ ਤੂੰ 1 ਅਸ਼ਟਪਦੀ ਹੀ ਰੋਜ਼ ਟੇਕ ਕੇ ਕਰ, ਨਾ ਕਰਨ ਨਾਲੋਂ ਤਾਂ 24 ਦਿਨਾਂ ਵਿੱਚ ਇਹ ਤੇਰਾ ਪੂਰਾ ਪਾਠ ਹੋ ਜਾਏਗਾ, ਤੇਰੇ ਅੰਦਰ ਨੂੰ ਟਿਕਾ ਟੇਕ ਕੇ ਮਿਲੇਗਾ। ਖੈਰ, ਮੈਂ ਆਪਣੇ ਵਿਸ਼ੇ ਵਲਾਵਾਂ। ਸਭ ਸੁਖਦਾਤਾ ਰਾਮ ਹੈ, ਉਹ ਕਿੱਥੇ ਸੁੱਖ ਨੇ? ਉਹ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਸੁੱਖ ਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ, ਸਭ ਸੁਖਦਾਤਾ ਰਾਮ ਹੈ ਦੂਸਰ ਨਾਹਿਨ ਕੋਏ, ਸੁੱਖ ਮਨੀ ਸੁੱਖ ਅੰਮ੍ਰਿਤ ਪ੍ਰਭ ਨਾਮ। ਹੇ ਸੱਚੇ ਪਾਤਸ਼ਾਹ, ਸੁੱਖ ਕਿਸੇ ਦੁਕਾਨ ਤੋਂ ਮਿਲਦਾ? ਕਹਿਣ ਲੱਗੇ ਨਹੀਂ, ਭਗਤ ਜਨਾ ਕਹਿ ਮਨ ਵਿਸ਼ਰਾਮ। ਇਸ ਸੁੱਖ ਦਾ ਟਿਕਾਣਾ ਰੱਬ ਦੇ ਪਿਆਰੇ ਭਗਤ ਜਨਾਂ ਦੇ ਅੰਦਰ ਹੈ। ਉਹਨਾਂ ਭਗਤ ਜਨਾਂ ਨੇ ਜਿਨ੍ਹਾਂ ਨੇ ਸੁੱਖ ਮਾਣਿਆ, ਫਿਰ ਉਹਨਾਂ ਨੂੰ ਅੰਮ੍ਰਿਤ ਬਾਣੀ ਵਿੱਚ ਪੜ੍ਹੀਏ, ਪੁੱਛੀਏ ਮਹਾਰਾਜ ਉਹ ਸੁੱਖ ਤੁਹਾਡੇ ਅੰਦਰ ਕਿੱਥੇ ਟਿਕਿਆ? ਅਤੇ ਭਗਤ ਰਵਿਦਾਸ ਜੀ ਉਸ ਅੰਦਰ ਦੇ ਸੁੱਖ ਨੂੰ ਕਹਿੰਦੇ ਨੇ ਬੇਗਮਪੁਰਾ ਸ਼ਹਿਰ ਕੋ ਨਾਉਂ। ਕਹਿੰਦੇ ਨੇ ਅੰਦਰ ਕੋਈ ਗਮ ਨਹੀਂ, ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉਂ, ਅਤੇ ਉੱਥੇ ਕੀ ਹੈ? ਦੁੱਖ ਅੰਦੋਹ ਨਹੀਂ ਤੇ ਠਾਂ। ਉਸ ਥਾਂ 'ਤੇ ਉਸ ਅਵਸਥਾ ਵਿੱਚ ਕੋਈ ਦੁੱਖ ਨਹੀਂ, ਕੋਈ ਝੋਰਾ ਨਹੀਂ, ਕੋਈ ਚਿੰਤਾ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉਂ, ਦੁੱਖ ਅੰਦੋਹ ਨਹੀਂ ਤੇ ਠਾਉਂ, ਨਾ ਤਸਵੀਸ ਖਿਰਾਜ਼ ਨਾ ਮਾਲ, ਖੌਫ ਨਾ ਖਤਾਂ ਨਾ ਤਰਸ ਜਵਾਰ। ਉੱਥੇ ਪਿਆਰਿਆ ਕੋਈ ਡੰਨ ਲਾਉਣ ਵਾਲਾ ਨਹੀਂ, ਉੱਥੇ ਕਿਤੇ ਕਤਲ ਦਾ ਡਰ ਨਹੀਂ, ਉੱਥੇ ਕੋਈ ਚਿੰਤਾ ਕੋਈ ਝੋਰਾ ਨਹੀਂ। ਇਹ ਪਿਆਰਿਓ ਰੱਬ ਦੇ ਪਿਆਰੇ ਭਗਤ ਜਨਾਂ ਦੇ ਅੰਦਰ ਦਾ ਸੁੱਖ ਹੈ। ਹੁਣ ਉਹਦੇ ਕੋਲ ਬਾਹਰ ਦੀ ਸਹੂਲਤ ਕਿਤਨੀ? ਆਪਾਂ ਤਾਂ ਸਿਰਫ ਬਹਾਨੇ ਲਾਉਂਦੇ ਹਾਂ ਵੀ ਕੋਈ ਨਹੀਂ ਜੀ, ਅੱਜ ਸਿਮਰਨ ਨਹੀਂ ਕਰਨਾ, ਬਸ ਆਹ ਹੀ ਉਡੀਕਣੇ ਪਏ ਆ, ਧੀ ਦਾ ਹੱਥ ਪੀਲਾ ਹੋ ਗਿਆ, ਆਪਣੇ ਘਰ ਤਲੀ ਗਈ, ਨੂੰਹਾਂ ਆ ਗਈਆਂ ਨੇ, ਪੁੱਤਰ ਆਪਣੇ ਘਰ ਸੱਟ ਨੇ, ਫਿਰ ਰੱਬ ਰੱਬ ਜਪਣਾ। ਚੇਤੇ ਰੱਖੇ ਹੋਏ ਬੰਦਾ ਕਦੀ ਵੀ ਨਹੀਂ ਜੇ ਸੰਤੁਸ਼ਟ ਹੋਇਆ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਆ ਇੰਨਾ ਕੀ ਕਰੀਏ, ਘਰ ਪੈਸਾ ਕੋਈ, ਰੋਟੀ ਦੇ ਲਾਲੇ ਪਏ ਨੇ, ਤੁਸੀਂ ਕਹਿੰਦੇ ਹੋ ਸਿਮਰਨ ਕਰੋ। ਮੈਂ ਕਹਿੰਦਾ ਭਗਤ ਰਵਿਦਾਸ ਦੇ ਬਨਾਰਸ ਵਿੱਚ ਉੱਚੇ ਕਿਲੇ ਸਨ, ਕਬੀਰ ਸਾਹਿਬ ਦੇ ਉੱਚੇ ਮਹੱਲ ਸਨ, ਗੱਲ ਇਹ ਨਹੀਂ। ਅਸੀਂ ਇਸ ਸਵਾਲ ਨੂੰ ਉਲਟਦੇ ਕਿਉਂ ਨਹੀਂ? ਅਸੀਂ ਕਹਿੰਦੇ ਹਾਂ ਆਹ ਕੁਝ ਹੋਵੇਗਾ ਤਾਂ ਅਸੀਂ ਸਿਮਰਨ ਕਰਾਂਗੇ, ਅਤੇ ਮੈਂ ਕਹਿੰਦਾ ਚਾਹੀਦਾ ਇਹ ਵੇ ਕਿ ਇਹ ਕਹਿਣਾ ਸ਼ੁਰੂ ਕਰੀਏ ਕੁਝ ਵੀ ਨਾ ਹੋਵੇ ਤਾਂ ਸਿਮਰਨ ਤਾਂ ਵੀ ਕਰਾਂਗੇ। ਇਸ ਗੱਲ ਨੂੰ ਥੋੜ੍ਹਾ ਜਿਹਾ ਬਿਰਤੀ ਨੂੰ ਚੇਂਜ ਕਰ ਲਈਏ। ਹੁਣ ਰਵਿਦਾਸ ਦੇ ਕਿਹੜੇ ਮਹੱਲ ਨੇ ਜੀ? ਕਿੰਨੀਆਂ ਜਗੀਰਾਂ ਸਨ ਉਹਦੇ ਕੋਲ, ਪਰ ਜਿਸ ਥਾਂ ਦਾ ਸੁੱਖ ਉਹ ਮਾਣਦੇ ਪਏ ਨੇ ਉਹ ਬਨਾਰਸ ਹੋਰ ਕਿਸੇ ਕੋਲ ਨਹੀਂ। ਉਹ ਕਹਿੰਦੇ ਨੇ ਮੇਰਾ ਆਪਣਾ ਵੱਖਰਾ ਸ਼ਹਿਰ ਹੈ, ਮੇਰਾ ਆਪਣਾ ਵੱਖਰਾ ਮਹੱਲਾ ਹੈ, ਮੇਰੇ ਆਪਣੇ ਵੱਖਰੇ ਸਾਥੀ ਨੇ। ਸ਼ਬਦ ਸਨ ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਦੋ ਨਹੀਂ ਤੇ ਠਾਓ, ਨਾ ਤਸਵੀਜ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਅਬ ਮੈਂ ਖੂਬ ਵਤਨ ਗਹਿ ਪਾਈ, ਮੈਨੂੰ ਉਹ ਥਾਂ ਮਿਲ ਗਈ, ਖੂਬ ਦਰਦ ਕਰਾਂਗੇ ਬੜੀ ਚੰਗੀ। ਅਬ ਮੈਂ ਖੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਹੇ ਮੇਰੇ ਭਰਾਵੋ, ਉੱਥੇ ਕਦੀ ਦੁੱਖ ਨਹੀਂ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਉੱਥੇ ਸਰਕਾਰਾਂ ਚੇਂਜ ਨਹੀਂ ਹੁੰਦੀਆਂ। ਪਿਆਰਿਓ, ਅੱਜ ਤੁਸੀਂ ਦੇਖੋ ਭਗਤ ਜੀ ਦੇ ਬਚਨਾਂ ਨੂੰ ਕਦੀ ਟੁਕਾਈਏ। ਇੱਕ ਬੰਦਾ ਉਹਦੀ ਪਾਰਟੀ ਦਾ ਅੱਜ ਆ ਗਿਆ ਰਾਜ, ਤੁਸੀਂ ਸਿਆਣੇ ਸਮਝਦੇ ਹੋ, ਮੈਂ ਇਸ ਤੁਕ ਦੇ ਅਰਥ ਕਰਨ ਲੱਗਾ। ਉਹਦਾ ਰਾਜ ਆ ਗਿਆ, ਉਹਨੇ ਲਾਲ ਬੱਤੀਆਂ ਆਪਣੇ ਬੰਦਿਆਂ ਨੂੰ ਦੇ ਦਿੱਤੀਆਂ, ਘਰ ਘਰ ਦੇ ਵਿੱਚ ਉਹਦੇ ਨਾਲ ਬਾਡੀ ਗਾਰਡ ਉਹਦੇ ਪਿੱਛੇ ਚੱਲਣ। ਸਾਡੀ ਦੇਖੋ ਸੋਚ ਕਿੱਥੇ ਖਲੋਤੀ ਹੈ। ਅੰਦਰ ਦੀ ਖੌਮੇ ਮਰੇ ਵਾਹਿਗੁਰੂ ਮਿਹਰ ਕਰੇ। ਆ ਸਾਡੇ ਇਸ ਸਮਾਜ ਵਿੱਚ ਨਾ, ਖਾਸ ਕਰਕੇ ਹਿੰਦੁਸਤਾਨ ਵਿੱਚ ਇੱਕ ਬੜੀ ਰੀਤ ਹੈ, ਭੈੜੀ ਹੈ। ਬਾਹਰ ਜਾਈਦਾ ਨਾ, ਅਮੈਰੀਕਾ ਕਨੇਡਾ ਵਿੱਚ ਮਿਨਿਸਟਰ ਆਪਣੀਆਂ ਗੱਡੀਆਂ ਆਪ ਚਲਾ ਕੇ ਆਉਂਦੇ ਨੇ, MP ਤੁਰਿਆ ਹੁੰਦਾ, ਇੱਕ ਉਹਦੇ ਕੋਲ ਡੈਰੀ, ਇੱਕ ਅੱਧਾ ਬੰਦਾ ਕੋਈ ਹੋਰ ਸਾਥੀ ਨਾਲ ਹੋਵੇਗਾ, ਕੋਈ ਬਾਡੀਗਾਰਡ ਨਹੀਂ। ਇਹ ਤਾਂ ਤੁਸੀਂ ਝਾਤੀ ਮਾਰ ਕੇ ਦੇਖੋ, ਜਿਹਦੀ ਪੁਛਲ ਨੂੰ ਹੱਥ ਲਾਓਗੇ ਉਹਦਾ ਡੰਗ ਜਿਹੜਾ ਦੂਜੇ ਨਾਲੋਂ ਕਈ ਗੁਣਾ ਵੱਧ ਹੀ ਨਿਕਲੇਗਾ।
ਇਹ ਤਾਂ ਸੁੱਖ ਮਹਿਸੂਸ ਕਰਨੇ ਹਾਂ ਵੀ ਲਾਲ ਬੱਤੀ ਲੱਗੀ ਹੋਵੇਗੀ, ਪੰਜ ਸੱਤ ਬੰਦੂਕਾਂ ਵਾਲੇ ਅੱਗੇ ਪਿੱਛੇ ਚੱਲਦੇ ਹੋਣਗੇ, ਅਤੇ ਕਿਉਂਕਿ ਘੱਟੋ ਘੱਟ ਹਜ਼ਾਰ ਬੰਦਿਆਂ ਵਿੱਚੋਂ ਇਹ ਤਾਂ ਪਤਾ ਲੱਗਿਆ ਖਾਕੀ ਵਰਦੀ ਵਾਲਾ ਕਿਹਦੇ ਨਾਲ ਆਇਆ ਹੈ, ਅੰਦਰ ਦਾ ਰਸ ਹੈ ਨਾ। ਹਾਲਾਂ ਉਹ ਬਾਡੀਗਾਰਡ ਲਈ ਫਿਰਦਾ ਹੋਵੇਗਾ ਬਚਾਉਣ ਲਈ ਵੀ ਮੈਨੂੰ ਬਚਾਓ, ਇੰਨਾ ਪਤਾ ਨਹੀਂ ਘਰ ਵਾਲੀ ਭਾਵੇਂ ਰੋਜ਼ ਜੂਤ ਪਤਾਂਗ ਕਰਦੀ ਹੋਵੇ, ਬਾਹਰ ਬਾਡੀਗਾਰਡ ਲੈ ਕੇ AK-47 ਨਾਲ ਤੁਰਿਆ ਫਿਰਦਾ, ਘਰ ਵਾਲੀ ਤੋਂ ਰੋਤ ਜੂਤ ਪਤਾਂਗ ਹੁੰਦਾ ਹੋਵੇ ਕਿਹੜਾ ਬਾਡੀਗਾਰਡ। ਉੱਥੇ ਦੇਖੋ ਉਹਨਾਂ ਕਿਹਾ, ਕਹਿਣ ਲੱਗੇ ਤੇ ਸਰਕਾਰਾਂ ਬਦਲਦੀਆਂ ਨੇ ਆਪਣਿਆਂ ਨੂੰ ਸਹੂਲਤਾਂ ਦਿੰਦੀਆਂ ਨੇ। ਬਾਬਾ ਰਵਿਦਾਸ ਕਹਿੰਦਾ ਜਿਹੜੇ ਸੁੱਖ ਵਿੱਚ ਮੈਂ ਪਹੁੰਚ ਗਿਆ, ਰੱਬ ਕਹਿੰਦਾ ਇੱਥੇ ਕਦੀ ਸਰਕਾਰ ਨਹੀਂ ਬਦਲਣੀ, ਜਿਹੜੀ ਸਹੂਲਤ ਦੇ ਦਿੱਤੀ ਦੇ ਦਿੱਤੀ, ਤੇਰੀ ਕਦੀ ਨਾਕਾਬੰਦੀ ਨਹੀਂ ਹੋਵੇਗੀ, ਜਿੱਥੇ ਮਰਜ਼ੀ ਘੁੰਮੀ। ਉਹ ਸੁੱਖ ਹੈ, ਅਸੀਂ ਇਹਨੂੰ ਬਾਹਰ ਦਾ ਸੁੱਖ ਕਹਿੰਦੇ ਹਾਂ। ਉਹ ਕਹਿ ਰਹੇ ਨੇ ਕਾਇਮ ਦਾਇਮ ਸਦਾ ਪਾਤਸ਼ਾਹੀ, ਨਾਮ ਦੀ ਪਾਤਸ਼ਾਹੀ, ਨਾਮ ਦਾ ਸੁੱਖ ਕਦੀ ਵੀ ਨਹੀਂ ਜਾਂਦਾ, ਅਤੇ ਰੱਬ ਦੇ ਘਰ ਦਾ ਸੁੱਖ ਕਦੀ ਜਾਣਾ। ਹਜ਼ੂਰ ਕਹਿ ਰਹੇ ਨੇ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ, ਉੱਥੇ ਰਿਜ਼ਰਵੇਸ਼ਨ ਕੋਈ ਨਹੀਂ। ਜੇ ਗੁਰਮੁਖੋ ਸੁੱਖ ਕਿਹੜਾ, ਉੱਥੇ ਥੋੜ੍ਹਾ ਦੇਖਿਆ ਜਾਂਦਾ ਵੀ ਇਹ ਫਲਾਣੀ ਜਾਤ ਨਾਲ ਸੰਬੰਧ ਅਤੇ ਇਹਨਾਂ ਨੂੰ ਕਿੰਨੀ ਥਾਂ ਦਿੱਤੀ ਜਾਏ। ਉੱਥੇ ਤਾਂ ਪਿਆਰੇ ਉਹ ਚਾਹੇ ਬ੍ਰਾਹਮਣ ਹੈ, ਚਾਹੇ ਖੱਤਰੀ ਹੈ, ਚਾਹੇ ਜੱਟ ਹੈ, ਚਾਹੇ ਸੈਣ ਹੈ, ਚਾਹੇ ਕੋਈ ਵੀ ਹੈ, ਰੱਬ ਦੀ ਬੰਦਗੀ ਕਰਕੇ ਥਾਂ ਮਿਲਣੀ ਹੈ, ਜਿਹੜਾ ਮਰਜ਼ੀ ਕਰ ਲਿਆ, ਉੱਥੇ ਕੋਈ ਰਿਜ਼ਰਵੇਸ਼ਨ ਨਹੀਂ। ਜੇ ਬਾਬਾ ਜੀ ਨੇ ਕਿਹਾ ਅਵਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਉਹ ਖਿੰਨ ਮਾਤਰ ਕਿਸੇ ਦੀ ਪਰਵਾਹ ਨਹੀਂ ਕਰਦਾ, ਤੁਸੀਂ ਤਵੱਜੋ ਦਿਆ ਜੇ। ਕਹਿਣ ਲੱਗੇ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ, ਏਕ ਸੋ ਆਹੀ, ਉੱਥੇ ਕਦੀ ਮਹੱਲੇ ਉੱਜੜਦੇ ਨਹੀਂ। ਆਬਾ ਦਾਨ ਸਦਾ ਮਸ਼ਹੂਰ, ਅਤੇ ਮਹਾਰਾਜ ਬਾਬਾ ਰਵਿਦਾਸ ਜੀ ਉੱਥੇ ਜਾਂਦੇ ਕੌਣ ਨੇ? ਕਹਿਣ ਲੱਗੇ ਉੱਥੇ ਕਮਾਈਆਂ ਵਾਲੇ, ਸਿਮਰਨ ਵਾਲੇ ਜਾਂਦੇ ਨੇ, ਸਾਰਿਆਂ ਨੂੰ ਪਲਾਟ ਨਹੀਂ ਜੇ ਮਿਲਦੇ। ਆਬਾ ਦਾਨ ਸਦਾ ਮਸ਼ਹੂਰ, ਉਹ ਗਨੀ ਬਸੈ ਮਾਮੂਰ, ਤਿਉਂ ਤਿਉਂ ਸੈਲ ਕਰੈ ਜਿਉਂ ਭਾਵੈ, ਜਿਵੇਂ ਪਾਉਂਦਾ ਉਸੇ ਤਰ੍ਹਾਂ ਆਤਮਕ ਮੰਡਲ ਦੀ ਸੈਰ ਕਰਦੇ ਨੇ। ਕੋਈ ਧਰੂਵ ਮੰਡਲ ਦੀ ਸੈਰ ਕਰੇ, ਕੋਈ ਸੱਚਖੰਡ ਦੀ ਸੈਰ ਕਰੇ, ਕੋਈ ਕਰਮ ਖੰਡ ਦੀ ਜਾ ਕੇ ਸੈਰਾਂ ਕਰੇ, ਕੋਈ ਅੱਖ ਝਮਕਣ ਦੇ ਵਿੱਚ ਲੱਖਾਂ ਪਤਾਲ ਅਤੇ ਆਕਾਸ਼ ਦੀ ਸੈਰ ਕਰ ਲੈ, ਉਹਦੇ ਉੱਤੇ ਕੋਈ ਵੀਜ਼ਾ ਨਹੀਂ, ਕੋਈ ਪਾਬੰਦੀ ਨਹੀਂ। ਇਵੇਂ ਅੰਦਰ ਦਾ ਸੁੱਖ, ਤਿਉਂ ਤਿਉਂ ਸੈਲ ਕਰੇ ਜਿਉਂ ਭਾਵੈ, ਮਹਿਰਮ ਮੈਲ ਨਾ ਕੋ ਅਟਕਾਵੈ। ਕਹਿ ਰਵਿਦਾਸ ਖਾਲਾਸ ਚਮਾਰਾ, ਰਵਿਦਾਸ ਖਾਲਸਾ ਹੈ। ਇਸ ਸ਼ਬਦ ਨੂੰ ਸਿੱਖੋ, ਸੁਣ ਲਿਓ, ਸੀਨੇ 'ਤੇ ਹੱਥ ਰੱਖ ਕੇ ਸੁਣਿਓ, ਕਿਤੇ ਕੱਲ੍ਹ ਨੂੰ ਇਹ ਨਾ ਕਹਿ ਦਿਓ ਭਾਈ ਸਾਹਿਬ ਉਹਨੂੰ ਰਵਿਦਾਸ ਨੂੰ ਖਾਲਸਾ ਕਹਿ ਗਏ, ਉਹ ਖਾਲਸਾ ਹੈ। ਖਾਲਸਾ ਠੀਕ ਹੈ, ਸਤਿਗੁਰੂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ, ਪਰ ਇਹਦਾ ਅਰਥ ਸੀ ਸ਼ੁੱਧਤਾ। ਉਹ ਕਹਿਣ ਲੱਗੇ ਮੈਂ ਖਾਲਾਸ ਦਰ ਅਤੇ ਮੈਂ ਖਾਲਸਾ ਵਾਂ, ਜਿਹੜਾ ਬਿਲਕੁਲ ਸ਼ੁੱਧ ਹੈ। ਕਹਿ ਰਵਿਦਾਸ ਖਾਲਾਸ ਚ ਮਾਰਾਂ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਕਹਿੰਦੇ ਨੇ ਸਾਡਾ ਤਾਂ ਮਿੱਤਰ ਹੋਵੇ ਜਿਹੜਾ ਉਸ ਸ਼ਹਿਰ ਦਾ ਰਹਿਣ ਵਾਲਾ ਹੈ। ਇਹੀ ਕਾਰਨ ਕਿ ਭਗਤਾਂ ਦਾ ਅਤੇ ਸੰਸਾਰੀਆਂ ਦਾ ਜੋੜ ਨਹੀਂ ਬਣਦਾ, ਭਗਤ ਦਾ ਸ਼ਹਿਰ ਹੋਰ ਹੈ ਅਤੇ ਸੰਸਾਰੀ ਦਾ ਸ਼ਹਿਰ ਹੋਰ ਹੈ। ਹਜ਼ੂਰ ਕਹਿੰਦੇ ਨੇ ਸੋ ਕਿੱਥੋਂ ਮਿਲੇਗਾ? ਸਾਹਿਬ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਆਹ ਮੈਂ ਤੈਨੂੰ ਦੱਸਾਂ, ਇਹ ਵੀ ਸਭ ਸੁੱਖਦਾਤਾ ਰਾਮ ਹੈ, ਸਾਰਿਆਂ ਸੁੱਖਾਂ ਦਾ ਦਾਤਾ ਕੇਵਲ ਵਾਹਿਗੁਰੂ ਹੈ। ਹਾਂ, ਇੱਥੇ ਸਭ ਸ਼ਬਦ ਆਇਆ, ਇਕੱਲਾ ਸੁੱਖ ਨਹੀਂ ਆਇਆ, ਸਭ ਦਾ ਅਰਥ ਕਰਾਂਗੇ ਸਾਰੇ। ਤੂੰ ਜਿਤਨੇ ਵੀ ਸੁੱਖ ਚਾਹੁੰਦਾ, ਸਾਰੇ ਸੁੱਖਾਂ ਦਾ ਦਾਤਾ ਵਾਹਿਗੁਰੂ ਹੈ। ਕਿਵੇਂ ਜੀ? ਕਹਿਣ ਲੱਗੇ ਇੱਥੇ ਤੈਨੂੰ ਦੁਨੀਆ ਦਾ ਸੁੱਖ ਵੀ ਮਿਲੇਗਾ ਅਤੇ ਤੈਨੂੰ ਦੀਨ ਦਾ ਸੁੱਖ ਵੀ ਮਿਲੇਗਾ, ਦੋਵੇਂ ਥਾਂ ਰੱਖੇ ਗੁਰ ਸੂਰੇ। ਇੱਥੇ ਖਲਤ ਸੁੱਖ ਪਲਤ ਸੁੱਖ, ਇੱਥੇ ਸਤਿਗੁਰ ਸਿੱਖ ਕਾਂ ਹਲਤ ਪਲਤ ਸਵਾਰੇ, ਸਾਰੇ ਸੁੱਖ ਮਿਲਣਗੇ। ਹੇ ਸੱਚੇ ਪਾਤਸ਼ਾਹ ਕਿਵੇਂ ਮਿਲਣਗੇ? ਇਹ ਤੁਸੀਂ ਕਹਿ ਦਿੱਤਾ ਸਭ ਸੁੱਖ ਦਾਤਾ ਰਾਮ ਹੈ, ਅਤੇ ਸਾਹਿਬ ਗੁਰੂ ਤੇਗ ਬਹਾਦਰ ਕਿਰਪਾਲੂ ਜੀ ਉਹਨਾਂ ਦੇ ਪੜਦਾਦੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹ ਕਹਿੰਦੇ ਨੇ ਖਾਂ ਮਿਲਣਗੇ ਇੱਛਾ ਪੂਰਕ, ਸਰਬ ਸੁੱਖ ਦਾਤਾ ਹਰ, ਸਭ ਸੁੱਖ ਦਾਤਾ ਰਾਮ ਹੈ। ਪੜਪੋਤਾ ਕਹਿ ਰਿਹਾ ਅਤੇ ਪੜਦਾਦਾ ਕਹਿ ਰਿਹਾ ਹਾਂ, ਇੱਛਾ ਪੂਰਕ ਸਰਬ ਸੁੱਖ ਦਾਤਾ ਹਰ, ਪਿਆਰੇ ਜਾਂ ਕੈ ਵਸ ਹੈ ਕਾਮ ਧੇਨਾ। ਕਾਮ ਧੇਨ ਗਊ ਕੋਲੋਂ ਤੂੰ ਸੁੱਖ ਭਾਲਨਾ,
उस इच्छा पूर्वक दाते दे अधीन काम तेन गऊ है सब सुख दाता राम है। इच्छा पूर्वक सर्व सुख दाता हर जाके वस है काम तेना। सचे पातशाह फिर किवें मिलणगे? कह लगे सो ऐसा हर त्याई है मेरे जीअड़े ता सर्व सुख पावै मेरे मन। प्यारे उन्हूं त्याईए ते सही कथा ध्यान दी कर लैने हां, पर जदों सिमरन करांगे ना आपां ऐसा अंदर दा सुख बनेगा। मैं कई बारी कहना वा तजर्बा करके देखियो, शरीर थका होवे शरीर टुटा होवे पर जदों किते प्यारे दी गल चलदी है ना सिमरन ते बह जाओ, जितना मर्जी थका टुटा शरीर होवे जे किते 10 मिनट एकाग्रता नाल सुरत जोड़ के गुरु गुरु जपया जाए अंज लगेगा शरीर बिल्कुल फुल दी तरह हौला हो गया है। वो अंदर दा कोई सुख है। इच्छा पूर्वक सर्व सुख दाता हर जाके वस है काम तेना। सो ऐसा हर त्याई है मेरे जीअड़े ता सर्व सुख पावै मेरे मना। ता सर्व सुख पावै मेरे मना जप मन सतनाम। सदा सतनाम, सतनाम नु जप सब सुख दाता राम है। जप मन सतनाम सदा सतनाम हलत पलत मुख उज्जल होई है नित त्याई हर पुरख निरंजना। सब सुख दाता राम है जय हर सिमरन भया जिस थां ते वाहगुरु दा सिमरन होवेगा। प्यारियो इत्थे मैं एक बेनती होर करदा जावां, आपां कहांगे सिमरन करन वालियां नू बड़े दुख जी, सिमरन करन वालियां ते बड़ियां मुसीबतां। हुण कई वारी असी फिर कर्मां दे लेखे कर्मां दे भी करने आ, अपने कर्मां करके दुख पाया सी उलामे देने, कई तरह दे शब्द कहने आ, इन्ना सिमरन करदा सी जी ये दुखी क्यों, इन्ना सिमरन करदा इहदा पुत्तर क्यों मर गया। ओ नहीं गुरु के सिखो, अंदर दे सुख नूं बाहर दीआं मुसीबतां जिहड़ा झल जांदा है ना समझो उहदे कोल अंदर दा सुख गुरु ने दित्ता है। उहदे कोल नाम दा हीरा है, कलपीए ना। गुरु रामदास जी ने तां इत्थों तक जिहड़ी खाद उहनां मिह दित्ती उह ते असीं जी पूरी नहीं कीती। तन मन काट काट सब अर्पी विच अग्नि आप जलाई पखा फेरी पानी ढोवा जो देवै सो खाई। पर कृपा करी नानक गरीब टह पया द्वारे खर मेल लिखो वड्याई। जिथे सिमरन हुंदा है ना फिर उत्थे अंदर दा सुख गुरु देंदा है। जे खर सिमरन पया तैं उपाद गत कीनी वड भागी खर जपना जन नानक को गुर ए मत दीनी। सब सुख दाता राम है जन नानक को गुर ए मत दीनी जप हर पवजल तरना। कहन लगे गुण निदान गुण तिनकी गाए जाको कृपा धारी सो सुखियां। सब सुख दाता राम है सो सुखियां तानुस जन्मा नानक तिस बलिहारी। सब सुख दाता राम है। कहन लगे दूसर नाहिन कोई। उस एक प्यारे वाहगुरु जी तो बिना, एक परमात्मा तो बिना होर दूजा कोई नहीं जिहड़ा सुख दे सके। प्यारे दूजे कोल किन्ने कु दिन मंगांगे? मां ने जन्म दिता है ना, पिता ने पालना कीती है, भरा बाहवां ने। तुहाडे अपने सारियां दे तजर्बे होने ने, सके भरा दे कोलों एक दिन मंगो मिल जाएगा, बाप कोलो मंगो एक दिन दे देगा, दो दिन दे देगा। असी देखे ने सके जन्म देन वाले मां बाप भी दरवाजिया नू ताले मार देंदे ने, तेरा रोज दा काम मंगना असी तेरी रोज दी मंग नहीं पूरी कर सकते। पर परमात्मा पिता वाहगुरु पिता एक ऐसा है जिन्हें धर्म स्थान ने गल वक्री, कोई चर्च भी जा रहा है, कोई मस्जिद भी जा रहा है, कोई मंदिर भी जा रहा है, कोई देव आलिया भी जा रहा है, कोई मठ भी जा रहा है, कोई गुरुद्वारे भी जा रहा है। मंगते किदे तो पए ने? एक तो मंगते पए ने ना। ये तो नहीं भी जिहड़ा सिख का अकाल पुरख हो रहे तो हिंदू का राम जिहड़ा हो रहे। हाँ राम सर्वव्यापक शक्ति होवे रमिया होया, मुसलमान का खुदा हो रहे नहीं, वो एक ही शक्ति है। आ दुनिया का बाप जिन्हों असी कहने पिता कहने, वो कुछ साल कुलों दे सकता है
ਪਰ ਅਖੀਰ ਤੇ ਬੂਹੇ ਬੰਦ ਕਰਕੇ ਕਹਿੰਦਾ ਰੋਜ਼ ਰੋਜ਼ ਮੰਗਣ ਨਾ ਹੀ ਮੈਂ ਤੇਰੇ ਲਈ ਆਪਣਾ ਕਰ ਤੇ ਖਾਂ। ਮੇਰੇ ਵਾਹਿਗੁਰੂ, ਅਰਬਾਂ ਲੋਕ ਇਸ ਧਰਤੀ 'ਤੇ, ਬਾਕੀ ਧਰਤੀਆਂ ਦਾ ਤਾਂ ਪਤਾ ਹੀ ਨਹੀਂ ਨਾ, ਅਰਬਾਂ ਲੋਕ ਇਸ ਧਰਤੀ 'ਤੇ ਤੇਰੇ ਬੂਹੇ ਖੋਲ੍ਹ ਕੇ ਰੋਜ਼ ਸਵੇਰੇ ਸ਼ਾਮ ਮੰਗਦੇ ਪਏ ਨੇ। ਪਤਾ ਨੂੰ ਤੂੰ ਕਿੰਨਾ ਦਿਆਲੂ ਹੈ, ਤੂੰ ਜੁੱਗਾਂ ਤੋਂ ਦੇਣਾ ਪਿਆ ਹੈ। ਕਦੀ ਕਿਸੇ ਜੀਵ ਨੂੰ ਧੱਕਾ ਮਾਰ ਕੇ ਤੂੰ ਇਹ ਨਹੀਂ ਕਿ ਅੱਜ ਤੋਂ ਬਾਅਦ ਮੇਰੇ ਕੋਲ ਨਾ ਹੀ ਤੂੰ ਰੋਜ਼ ਮੰਗਣ ਆਉਣਾ ਹੈ। ਦੂਸਰ ਨਾ ਹਨ ਕੋਈ, ਤੇਰੇ ਵਰਗਾ ਹੋਰ ਕੋਈ ਨਹੀਂ। ਤਾਂ ਹੀ ਬਾਬਾ ਕਬੀਰ ਸਾਹਿਬ ਨੇ ਕਿਹਾ ਸੀ, ਦਰ ਮਨ ਦੇ ਠਾਡੇ ਦਰਬਾਰ, ਦਰ ਮਨ ਦੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ ਦਰਸ਼ਨ ਦੀਜੈ ਖੋਲ ਕਿਵਾੜ। ਤੁਮ ਧਨ ਧਨੀ ਸਭ ਸੁਖਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਤੁਮ ਧਨ ਧਨੀ ਉਦਾਰ ਤਿਆਗੀ, ਸਰਵਨ ਸੁਨੀਅਤ ਜਸ ਤੁਮਾਰ, ਮਾਂਗੂ ਕਾਹੇ ਰੰਕ ਸਭ ਦੇਖੂੰ। ਸਭ ਸੁਖਦਾਤਾ ਰਾਮ ਹੈ, ਦੂਸਰ ਨਾਹਿਨ ਕੋਏ, ਮਾਂਗੂ ਕਾਹੇ ਰੰਕ ਸਭ ਦੇਖੂੰ। ਤੁਮ ਹੀ ਤੇ ਮੇਰੋ ਨਿਸਤਾਰ, ਜੈ ਦਿਓ ਨਾਮਾ ਬਿਪ ਸੁਦਾਮਾ, ਤਿਨ ਕੋ ਕਿਰਪਾ ਪਈ ਹੈ ਅਪਾਰ। ਕਹਿ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ, ਦੂਸਰ ਨਾਹਿਨ ਕੋਏ। ਸਭ ਸੁਖਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਅਤੇ ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ, ਕਹੋ ਨਾਨਕ ਸੁਣ ਰੇ ਮਨਾ, ਇਹ ਤਾਂ ਰੱਬ ਦੇ ਗੁਣ ਸਨ। ਹੇ ਮੇਰੇ ਮਨਾ ਸੁਣ, ਸੁਣ ਮੇਰੇ ਮਨਾ ਸੁਣ, ਕੀ ਸੁਣ? ਤੇ ਸਿਮਰਤ, ਤੇ ਸਿਮਰਤ ਦਾ ਅਰਥ ਹੈ ਉਹਨੂੰ, ਸਭ ਸੁਖਦਾਤਾ ਰਾਮ ਹੈ, ਸਭ ਸੁਖਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੁ ਨਾਨਕ ਸੁਣ ਰੇ ਮਨਾ, ਮੇਰੇ ਮਨਾ ਸੁਣ, ਤੇ ਸਿਮਰਤ ਉਹਨੂੰ ਸਿਮਰ, ਅਤੇ ਹੋਵੇਗਾ ਕੀ? ਗਤ ਹੋਏ ਤੇਰੀ ਮੁਕਤੀ ਹੋ ਜਾਏਗੀ, ਤੇਰੀ ਬੰਦ ਖਲਾਸੀ ਹੋ ਜਾਏਗੀ। ਹੁਣ ਮੁਕਤੀ ਦਾ ਅਰਥ ਕੀ ਹੈ? ਇਹ ਵੈਸੇ ਅੱਗੇ ਬਚਨ ਆਉਣੇ ਨੇ ਕਿ ਮੁਕਤ ਕੌਣ ਹੈ। ਹਰ ਇੱਕ ਧਰਮ ਨੇ ਮੁਕਤੀ ਦੀ ਪਰਿਭਾਸ਼ਾ ਆਪੋ ਆਪਣੀ ਬੰਨੀ ਹੈ। ਗੁਰਮੁਖੋ, ਜੇ ਸਿੱਖੀ ਵਿੱਚ ਮੁਕਤੀ ਦਾ ਕੰਸੈਪਟ ਦੇਖਣਾ ਹੈ ਨਾ, ਅਸੀਂ ਮੁਕਤੀ ਦੇ ਅਰਥ ਇਹੀ ਕਰਨੇ ਹਾਂ, ਹਾਲਾਂ ਪਤਾ ਨਹੀਂ ਹੁੰਦਾ ਮੁਕਤੀ ਕੀ ਹੈ। ਇਹੀ ਕਹਾਂਗੇ ਜੀ, ਅਰਦਾਸ ਕਰੋ ਮੈਂ ਮੁਕਤ ਹੋ ਜਾਂ। ਜੇ ਪੁੱਛਿਆ ਜਾ ਕੀ ਮੁਕਤ ਹੋ ਜਾਏ, ਅਸੀਂ ਇਹ ਕਹਾਂਗੇ ਨਾ, ਜਨਮ ਮਰਨ ਦੇ ਦੁੱਖ 'ਚ ਨਾ ਆਈਏ। ਮੈਂ ਸਤਿਗੁਰੂ ਤੋਂ ਭੈ ਖਾ ਕੇ ਕਹਿੰਦਾ, ਆਪਾਂ ਨੂੰ ਇਹ ਕੋਈ ਨਹੀਂ ਮੁਕਤੀ ਚਾਹੀਦੀ ਕਿ ਅਸੀਂ ਜਨਮ 'ਚ ਨਾ ਆਈਏ। ਹਾਂ ਦਾਤਾ, ਤੂੰ ਮਨੁੱਖਾ ਦੇਈ ਦੇਈ, ਆਪਣੀਆਂ ਸਿਫਤਾਂ ਦਈ, ਆਪਣੀ ਸਿਫਤ ਸਲਾਹ ਕਰਨ ਵਾਸਤੇ ਗੋਦੀ ਦਈ, ਵਕਾਰਾਂ ਤੋਂ ਬਚਾ ਕੇ ਰੱਖੀ, ਇੱਦੂ ਵੱਡੀ ਮੁਕਤੀ ਕਿਹੜੀ ਹੈ? ਮਰਨ ਤੋਂ ਬਾਅਦ ਜੇ ਮੁਕਤੀ ਕਹੀ ਹੋ, ਬਾਬਾ ਨਾਮਦੇਵ ਜੈਸਾ ਮਹਾਂਪੁਰਸ਼ ਉਹ ਕਹਿ ਰਿਹਾ, ਮੋਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਮੁਕਤੀ ਦੇ ਉਹ ਬੰਦ ਖਲਾਸੀ ਭਾਣੇ ਹੋਏ, ਬੰਦ ਖਲਾਸੀ ਮੁਕਤੀ ਦੇ, ਜਿਉਂਦੇ ਜੀ ਵਕਾਰਾਂ ਦੀਆਂ ਜ਼ੰਜੀਰਾਂ ਨੂੰ ਕੱਟ ਦੇ, ਇੱਦੂ ਵੱਡੀ ਮੁਕਤੀ ਕਿਹੜੀ ਹੈ? ਹਜ਼ੂਰ ਕਹਿੰਦੇ ਉਹਨੂੰ ਸਿਮਰ, ਤੇਰੇ ਅੰਦਰ ਦੇ ਵਕਾਰਾਂ ਦੇ ਬੰਧਨ ਕੱਟੇ ਜਾਣਗੇ, ਤੂੰ ਮੁਕਤ ਹੋ ਜਾਏਗਾ। ਇਸੇ ਨੂੰ ਬਾਬਾ ਜੀ ਨੇ ਕਿਹਾ, ਕਹਿਣ ਲੱਗੇ, ਫੂਟੋ ਆਂਡਾ ਭਰਮ ਕਾ ਮਨੈਕ ਭਇਓ ਪ੍ਰਗਾਸ, ਕਾਟੀ ਬੇਰੀ ਪਗੈ ਤੇ ਗੁਰਕੀਨੀ ਬੰਦ ਖਲਾਸ, ਆਵਣ ਜਾਣ ਰਹੋ ਤਪਤ ਕੜਾਹਾ ਬੁੱਝ ਗਿਆ ਗੁਰ ਸ਼ੀਤਲ ਨਾਮ ਦਿਓ। ਸਭ ਸੁਖਦਾਤਾ ਰਾਮ ਕਹਿ ਦੂਸਰ ਨਾਹਿਨ ਕੋਏ। ਕਹੁ ਨਾਨਕ ਸੁਣ ਰੇ ਮਨਾ, ਹੇ ਮੇਰੇ ਮਨਾ ਧਿਆਨ ਨਾਲ ਸੁਣ, ਤੇ ਸਿਮਰਤ ਉਸ ਵਾਹਿਗੁਰੂ ਨੂੰ ਸਿਮਰੇਗਾ, ਗਤ ਹੋਏ ਤੇਰੀ ਮੁਕਤੀ ਹੋਵੇਗੀ। ਹੁਣ ਅਗਲਾ ਬਚਨ, ਜੇ ਸਿਮਰਤ ਗਤ ਪਾਈ ਹੈ, ਜਿਸ ਵਾਹਿਗੁਰੂ ਨੂੰ ਸਿਮਰ ਕੇ ਤੈਨੂੰ ਮੁਕਤੀ ਮਿਲੀ। ਇਹ ਦੋਨਾਂ ਸਲੋਕਾਂ ਦਾ ਪ੍ਰਕਰਣ ਇੱਕ ਹੋਵੇ। ਜਿਸ ਪਰਮਾਤਮਾ ਨੂੰ ਸਿਮਰ ਕੇ ਜੇ ਸਿਮਰਤ ਗਤ ਪਾਈ ਹੈ, ਤੇ ਭਜ ਰੇ ਤੈ ਮੀਤ। ਦੇਖੋ ਕੈਸੀ ਡੂੰਘਾਈ ਖੋਰ ਦੇ ਦਿੱਤੀ। ਪਹਿਲਾਂ ਕਿਹਾ ਸਿਮਰਨ ਕਰੇਗਾ ਤੇ ਮੁਕਤੀ ਮਿਲੇਗੀ, ਹੁਣ ਜੇ ਮਰਨ ਤੋਂ ਬਾਅਦ ਮੁਕਤੀ ਦੀ ਗੱਲ ਹੁੰਦੀ ਤੇ ਆਹ ਤੁਕ ਅਗਲੀ ਕਿਉਂ ਕਹਿ ਦਿੱਤੀ? ਜੇ ਸਿਮਰਤ ਗਤ ਪਾਈ ਹੈ ਤੇ ਭਜ ਰੇ ਤੈ ਮੀਤ, ਇਹਦਾ ਮਤਲਬ ਜਿਉਂਦਾ ਬਦਾਂ ਦੇ ਮੁਕਤ। ਕਹਿੰਦੇ ਨੇ ਜਿਸ ਪਰਮਾਤਮਾ ਨੇ ਕਿਰਪਾ ਕਰਕੇ ਤੈਨੂੰ ਮੁਕਤੀ ਦੇ ਦਿੱਤੀ, ਉਹਨੂੰ ਸਿਮਰਿਆ ਕਰ, ਰੋਜ਼ ਉਹਨੂੰ ਗਾਇਆ ਕਰ, ਤੇ ਭਜ ਰੇ ਤੈ ਮੀਤ, ਮੇਰੇ ਮਿੱਤਰ ਉਹਨੂੰ ਰੋਜ਼ ਜਪ। ਕਹੁ ਨਾਨਕ ਸੁਣ ਰੇ ਮਨਾ, ਮੇਰੇ ਮਨਾ ਧਿਆਨ ਨਾਲ ਸੁਣ, ਕੀ ਇਸ ਭੁਲੇਖੇ 'ਚ ਨਾ ਰਹੀਂ, ਬੁੱਢੇ ਹੋਵਾਂਗੇ, ਮਰਨ ਕਿਨਾਰੇ ਹੋਵਾਂਗੇ, ਅਰਦਾਸਾਂ ਕਰਾਂਗੇ, ਮੁਕਤੀ ਮਿਲੇਗੀ ਨਹੀਂ। ਸੱਚ ਜਾਣੋ, ਵੈਸੇ ਹਿੰਦੁਸਤਾਨ ਵਿੱਚ ਹੁਣ ਧਰਮ ਬੁੱਢਿਆਂ ਦਾ ਧਰਮ ਰਹਿ ਗਿਆ, ਜਵਾਨਾਂ ਦਾ ਧਰਮ ਨਹੀਂ ਜੇ ਰਹਿ ਗਿਆ।
ਪੰਜਾਬ ਦੀ ਧਰਤੀ ਗੁਰਦੁਆਰਿਆਂ 'ਚ ਮੈਂ ਬੇਨਤੀ ਕਰਨਾ ਹੁੰਦਾ, ਬਜ਼ੁਰਗ ਹੀ ਬੈਠੇ ਆ ਨਾ, ਕੰਧੀ ਉੱਤੇ ਰੁਖੜੇ ਨੇ ਜਿਹੜੇ ਬੈਠੇ ਨੇ ਬਹੁਤਾਤ। ਧਰਮ ਤਾਂ ਸੀ ਜਨਮ ਤੋਂ ਸ਼ੁਰੂ ਕਮਾਉਣ ਵਾਲੀ ਚੀਜ਼, ਇਹ ਬਜ਼ੁਰਗਾਂ ਦਾ ਰਹਿ ਗਿਆ, ਬੁੱਢਿਆਂ ਦਾ ਰਹਿ ਗਿਆ, ਜਿਹੜੇ ਸਾਰਾ ਕੰਮ ਮੁੱਕ ਗਿਆ, ਚਲੋ ਹੁਣ ਗੁਰਦੁਆਰੇ ਮੰਦਰ ਮਸੀਤ ਚਲੇ ਜਾਈਏ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਬਿਲਕੁਲ ਗੱਲ ਗਲਤ ਹੈ, ਕਹੋ ਨਾਨਕ ਸੁਣ ਰੇ ਮਨਾ ਔਧ ਘਟਦਾ ਨੀਤ। ਤੇਰੇ ਜਨਮ ਤੋਂ ਤੇਰਾ ਧਰਮ ਸ਼ੁਰੂ ਹੋਣਾ ਚਾਹੀਦਾ ਸੀ, ਤੇਰੀ ਦਿਨ ਦਿਨ ਕਰਕੇ ਉਮਰ ਘਟਦੀ ਪਈ ਹੈ, ਜੇ ਤੂੰ ਸਿਮਰੇਗਾ ਨਹੀਂ। ਕਹੋ ਨਾਨਕ ਸੁਣ ਰੇ ਮਨਾ ਔਧ ਘਟਦਾ ਹੈ ਨੀਤ, ਕਿਉਂ ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਦਿਨ ਤੋਂ ਪਹਿਰ, ਪਹਿਰ ਤੇ ਘਰੀਆਂ ਆ ਗਈਆਂ, ਆਪ ਘਟੈ ਉਮਰ ਘਟ ਗਈ। ਹੁਣ ਇੱਕ ਸਵਾਸ ਤੇ ਗੱਲ ਮੁੱਕਦੀ ਹੈ ਨਾ, ਸ਼ਾਇਦ ਇੱਕ ਦਿਨ ਮੈਂ ਅਰਜ਼ ਕੀਤੀ ਸੀ ਆਪ ਨਾਲ, ਉਮਰ ਸੀ ਪਹਿਲਾਂ ਜੀ 100 ਸਾਲ, ਅਤੇ ਚੇਤੇ ਰੱਖੋ 100 ਸਾਲ ਕਦੀ ਵੀ ਕਿਸੇ ਨਹੀਂ ਦੇ ਹੋਏ, ਜਿੰਨੀ ਵੀ ਉਮਰ ਹੁੰਦੀ ਹੈ ਸਿਰਫ ਇੱਕ ਸਾਹ ਹੁੰਦੀ ਹੈ। ਇਸ ਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝੀਏ, ਉਮਰ ਕੀ ਹੈ? ਇੱਕ ਸਾਹ, ਇਹ ਆਵੇਗਾ ਅਤੇ ਆਰਬਲਾ ਚੱਲੇਗੀ ਨਾ, ਇੱਕ ਸਾਹ ਹੀ ਬੰਦੇ ਦੀ ਉਮਰ ਹੈ, ਬਾਕੀ ਸਭ ਝੂਠ ਹੈ। 100 ਸਾਲ ਜੀਆ, ਸਾਹ ਇੱਕ ਆਉਂਦਾ ਰਿਹਾ, ਇੱਕ ਸਾਹ ਹੀ ਜ਼ਿੰਦਗੀ ਸੀ। ਬਾਬਾ ਜੀ ਨੇ ਤਾਂ ਹੀ ਕਿਹਾ, ਕਹਿਣ ਲੱਗੇ ਖੰਭ ਆਦਮੀ ਖਾਂ ਇੱਕਦਮੀ, ਇੱਕ ਸਾਹ ਹੀ ਕੇਵਲ ਉਮਰ ਹੈ। ਇਹ ਸਾਹ ਦਾ ਵਿਸਤਾਰ ਕਰ ਲਿਆ, 100 ਸਾਲ ਤੱਕ ਇੱਕ ਇੱਕ ਸਾਹ ਆਉਂਦਾ ਰਿਹਾ ਅਤੇ ਤਾਂ 100 ਸਾਲ ਬਣ ਗਏ, ਉਂਝ 100 ਸਾਲ ਤਾਂ ਨਹੀਂ। ਹਜ਼ੂਰ ਕਹਿੰਦੇ ਨੇ ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਪ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਕ ਜੋ ਕਹੋ ਕਵਨ ਬਿਦ ਕੀਜੈ, ਸੋ ਦਿਨ ਆਮਨ ਲਾਗਾ ਕਹੁ ਨਾਨਕ ਸੁਣ ਰੇ ਮਨਾ ਔਧ ਘਟਦਾ ਹੈ ਨੀਤ, ਸੋ ਦਿਨ ਆਮਨ ਲਾਗਾ ਮਾਤ ਪਿਤਾ ਭਾਈ ਸੁਤ ਬੰਤਾ ਕਹੋ ਕਉ ਹੈ ਕਾਕਾ। ਔਧ ਘਟੈ ਦਿਨ ਸੁਰੈਣਾਰੇ, ਮਨ ਗੁਰਮਿਲ ਕਾਸ਼ ਸਵਾਰੇ, ਸਰਨ ਜਾਮ ਲਾਗ ਭਵਜਲ ਤਰਨ ਕਹਿ ਕਹੋ ਨਾਨਕ ਸੁਣ ਰੇ ਮਨਾ ਔਧ ਘਟਦਾ ਨੀਤ, ਸਰਨ ਜਾਮ ਲਾਗ ਭਵਜਲ ਤਰਨ ਕਹਿ ਜਨਮ ਬ੍ਰਿਥਾ ਜਾਤ ਰੰਗ ਮਾਇਆ ਕਹਿ। ਚੇਤਨਾ ਹੈ ਤੋ ਚੇਤ ਲੈ, ਗੁਰੂ ਤੇਗ ਬਹਾਦਰ ਜੀ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਦਿਨ ਤੇ ਰਾਤ ਇੱਕ ਕਰਕੇ ਜਪ ਲੈ ਕਿਉਂਕਿ ਛਿਨ ਛਿਨ ਔਧ ਬਿਹਾਤ ਹੈ। ਕਹੋ ਨਾਨਕ ਸੁਣ ਰੇ ਮਨਾ ਔਧ ਘਟਦਾ ਹੈ ਨੀਤ, ਛਿਨ ਛਿਨ ਇੱਕ ਖਿਨ ਖਿਨ ਕਰਕੇ ਉਮਰ ਘਟਦੀ ਪਈ ਹੈ। ਅਤੇ ਕਿਵੇਂ ਘਟਦੀ ਹੈ? ਫੂਟੇ ਘੱਟ ਜਿਉਂ ਪਾਣੀ, ਜਿਵੇਂ ਟੁੱਟੇ ਕੋਈ ਘੜੇ ਵਿੱਚੋਂ ਪਾਣੀ ਬੂੰਦ ਬੂੰਦ ਕਰਕੇ ਸਿਮ ਸਿਮ ਕੇ ਘਰੇ ਤੋਂ ਬਾਹਰ ਨਿਕਲਦਾ ਹੈ, ਬਾਕੀ ਬੱਬਰੀਆਂ ਰਹਿ ਜਾਂਦੀਆਂ ਨੇ, ਜਿੱਦਣ ਜੰਮੇ ਸਾਂ ਤੇੜ ਤਾਂ ਉੱਦਣ ਹੀ ਆ ਗਈ ਸੀ, ਜਨਮ ਲਿਆ ਉੱਦਣ ਭਾਂਡੇ ਨੂੰ ਤੇੜ ਆ ਗਈ। ਫਰਕ ਇੰਨਾ, ਮਿੱਟੀ ਦਾ ਭਾਂਡਾ ਕੋਈ 2 ਸਾਲ ਕੱਢ ਜਾਂਦਾ, ਕਿਤੇ ਠੋਕਰ ਵੱਜੇ ਤੇੜ ਆਉਂਦੀ ਏ, ਪਰ ਅਸੀਂ ਤਾਂ ਜਿੱਦਣ ਮਾਂ ਦੀ ਕੁੱਖ 'ਚੋਂ ਜਨਮ ਲਿਆ ਉੱਦਣ ਦੀ ਤੇੜ ਆ ਗਈ, ਜਦੋਂ ਮੂੰਹ ਖੁੱਲ੍ਹਾਂ ਪਹਿਲੀ ਪਾਣੀ ਦੀ ਬੂੰਦ ਬਾਹਰ ਨਿਕਲੀ, ਸਵਾਸ ਸਵਾਸ ਕਰਕੇ ਇੱਕ ਇੱਕ ਬੂੰਦ ਪਾਣੀ ਦੀ ਬਾਹਰ ਪਈ ਨਿਕਲਦੀ। ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘੱਟ ਜੋ ਪਾਣੀ। ਕਹਿਣ ਲੱਗੇ ਪਿਆਰਿਆ ਦੇਖ, ਸੁੱਖਾਂ ਦਾ ਦਾਤਾ ਵਾਹਿਗੁਰੂ ਹੀ, ਸਹੂਲਤਾਂ ਵਿੱਚੋਂ ਸੁੱਖ ਨਹੀਂ, ਸੁੱਖ ਕੇਵਲ ਪਰਮਾਤਮਾ ਦੇ ਨਾਮ ਵਿੱਚ ਹੈ। ਇਹ ਹੀ ਬਚਨ ਗੁਰੂ ਤੇਗ ਬਹਾਦਰ ਅੱਗੇ ਕਹਿਣਗੇ, ਜੋ ਸੁੱਖ ਕੋ ਚਾਹ ਹੈ ਸਦਾ, ਸ਼ਰਨ ਰਾਮ ਕੀ ਲੇਹ, ਕਹੁ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ,